तुसी उस मोर्चे च उस जगह पर बैठे हो जिथे मंदभागी घटना वापरी है, एक किसान नूं अपनी जिंदगी तो हाथ धोने पै गए हैं। आखिर क्यों ये टकराव की स्थिति बनी है ते की सोचदे आ किसान जथेबंदियां? क्योंकि सीधे तौर पर तुसी उस जगह तो साडी डिबेट साडे नाल मुखातब हो रहे हो। देखो जी, जिहड़ा इहदी जिम्मेवार हैगी है वो पंजाब सरकार है, क्योंकि हड़ आया नूं दो महीने के उपर सवा बीत चुका है। असीं सारियां ही किसान जथेबंदियां ये मंग कर रही हैं कि सरकार जिहड़ा बनदा मुआवजा जो मुआवजा किसानों नूं देवे। कदे भी इहो जे मतलब इस घटना की ना तो मैं ते ना कोई भी सरकार, पंजाब सरकार हो गई या कोई होर भी होंगी आम आदमी पार्टी थां ते इहनू मतलब किसी भी तरीके नाल जस्टिफाई नहीं किया जा सकता। लंबी च किसान कुटे, फिर संगरूर च मजदूर कुटे, फिर तुसी जीरे च किसान कुटे, अज कुट कुट के एक तुसी किसान नू मार ही दिता। ये उदू बाद जिहड़ा आके केंद्र, हुण केंद्र दी गल सुन लो, 216 करोड़ पहले दिन ही जिहड़े हैगे आ ओह इशू हो गए सीगे बिना मंगे। जिहड़ा कहिंदे ना कटोरा लैके, कटोरा कटूरा लैण नूं किसे ने नहीं आख्या, उन्हां ने पहले ही पाते पैसे। उन्हां ने देखिया कि पंजाब दा किसान प्रॉब्लम च है, पंजाब सरकार नूं जरूरत आ, चक्को 216 करोड़। जो कोई धारीवाल उन्होंने कहा कि गैर जिम्मेवाराना ढंग दे नाल पंजाब नूं चलाया जा रहा है, आपां गल करदे आ पंजाब दा प्रॉपर सही ढंग नाल केस नहीं पेश किया गया, हिमाचल नूं मिल सकदे सी तां पंजाब नूं क्यों नहीं फंड मिल सकदे सी? इत्थे 4 मैंबरी कमेटी आई सी बॉडी ते पंजाब सरकार दे सारे नुमाइंदे उन्हां दे नाल रोपड़ भी गए, जलंधर भी गए, हर थां दे गए, उन्हां दे रुकण दा प्रबंध कीता, सब कुछ कीता। एंड अज हफ्ता हो गया, हफ्ता उन्हां नूं एफओ दी रिपोर्ट लै के गए, क्यों नहीं रिलीज कर रहे? क्यों नहीं ਤੁਸੀਂ ਗੱਲਾਂ ਕਰਦੇ ਹੋ? ਕਿਸਾਨੀ ਬਿੱਲ ਕੌਣ ਲੈ ਕੇ ਆਇਆ? ਤੁਸੀਂ ਕਹਿੰਦੇ ਹੋ ਸ਼ਾਂਤੀ ਮੰਤਰੀ ਸਾਹਿਬ ਕਰ ਰਹੇ ਆ, ਤੁਸੀਂ ਜੋ ਕੁਲ ਪ੍ਰਚਾਰ ਕੀਤਾ ਕਰਕੇ ਛੱਤੀਸਗੜ੍ਹ ਕਿਸਾਨੀ ਬਿੱਲ ਚ ਤੁਸੀਂ ਪੂਰਾ ਸਾਲ ਕਦੇ ਉੱਥੇ ਕਿਹੋ ਜਿਹੀ ਸਕੀਮ ਸੀ ਹਰਕਤਾਂ ਤੁਸੀਂ ਕਰਵਾਉਣ ਦੀ ਕੋਸ਼ਿਸ਼ ਕੀਤੀਆਂ, ਪਰ ਕਿਸਾਨ ਬਚੇ? ਕਿਸਾਨਾਂ ਨੇ ਤੁਹਾਡੇ ਪਰਦੇ ਫਾਸ ਕੀਤੇ। ਇਹਨਾਂ ਨੇ ਇਹਨਾਂ ਜੀ ਅੱਜ ਅਸੀਂ ਹਾਕਮ ਤੌਰ ਤੇ ਬੈਠੇ ਹਾਂ, ਸਾਨੂੰ ਬੜਾ ਬੜਾ ਹਿਊਮਨ ਅਪਰੋਚ। ਦੇਖੋ ਕੀ ਕਰਨਗੇ ਲੋਕ, ਕਿਤੇ ਚੱਲ ਜਾਣਗੇ ट्रैक्टर भजा के कितने उत्ते उन्होंने गल करो। देखो ये जी जो तंग होना है ना, तुम भी तंग करते लोगों, यद मतलब तुम तंग करते जो तंग हो रहे हो इस वे, उन्होंने डिमांड जायज़ से, उन्होंने जायज़ नहीं है। एक गल तो टेबल पर ही होनी है, गलबात ही होनी है, जो किसानों के तुम बंदे फाड़ लेते हो। हाँ जी जी, थैंक यू। उन्होंने मुद्दा जी, और मैं चाहना कि बदलाव आए ट्रेनिंग, पुलिस कुटे ना लोगों, नसीहत जी है मेरी, जी गुजारिश है, रिक्वेस्ट है, और जसटीत जी अपने स्टेट वाले दसन भाई ना टीचर कुटे जा। नजरिया की डिबेट जगतार सिंह सिद्धू वालों, दर्शकों नूं सति श्री अकाल। पंजाब च हड़ां दा मुद्दा जिस कदर वड्डी बिपता लैके सारयां दे सामने एक वड्डा सवालिया निशान बनया होया, किसानी नाल जुड़े दूजे मुद्दे भी है। इन्हां मुद्दयां नूं लैके किसान जथेबंदियां वल्लों, चाहे पंजाब सरकार है, केंद्र सरकार है, उन्हां नाल डायलाग जां उन्हां तों मंगां दी पूर्ति लई उपराले पिछले समय तो लगातार किए जा रहे हैं, पर जो गल किसी सिरे नहीं लगती तो स्थिति फिर टकराव बदल जाती है। अजिहे मंदभागा वर्तारा एक दिन पहला जिला संगरूर के अंदर किसान जथेबंदियां जो अपनी तैयारी लिए चंडीगढ़, जिसके आप जिक्र कर रहे हैं, रोस मार्च लिए आ रही सी, टकराव की स्थिति पुलिस के नाल बनी, एक किसान की मौत, बहुत मंदभागा सारा कुछ वापरिया, ये बारे कोई दो राय हो ही नहीं सकती। मुद्दों तो नज़रिया वक्रो वक्रा हो सकता है, पर अजिहियां मंदभागियां घटनावां हमेशा ही जिहड़ा हैगा एक बहुत जिहड़ा हैगा दुखदाई जां पीड़ित पहलू दे नाल देखिया जांदा है। किसान जथेबंदियां वालों इन्हां मुद्दों ते संगरूर दे विच मीटिंग कर रही हैं, जिहड़ियां जथेबंदियां अंदोलन दे राह जिन्हां ने सद्दा दिता सी
मंगलवार जानी चंडीगढ़ च किसानां दे रोस मार्च का उन्हां दी हिमायत बाकी किसान जथेबंदियां ने भी फैसला लिया कि सरकार चाहे पंजाब दी होवे चाहे केंद्र सरकार होवे ज़्यादती होएगी किसानों नूं दवाया जाएगा तो किसानी मुद्दे ते सारे एक दूजे नाल कंधे नाल कंधा मिला के नाल खड़े है। एक वड्डा सवाल मैं भी बींगे जर्नलिस्ट लैके आपां मेहमानां दे नाल जाण पहचान कराउने हैं केंद्र सरकार होवे जां पंजाब सरकार किसानां दे मित्र होण दा दावा लगातार करदियां हैं ते फिर अजिहियां स्थितियां क्यों वापरदियां इन्हां मुद्दियां दा सवाल आपां कोशिश करांगे अपने नाल जिहड़े कदावर मेहमान बने हैं उन्हां तों लभण दी जानण दी। साडे नाल किसान आगुआं चों कदावर किसान गुरमीत सिंह महिमा जी जिहड़े कि अज लौंगोवाल दी उस मीटिंग 'च भी शामिल होए है वो नाल बने हुए है। साडे नाल आम आदमी पार्टी दे जाने पहचाने चेहरे कद्दावर बुलारे जसतेज सिंह जी वो भी साडे नाल ने केंद्र दे च नुमाइंदगी कर दी तैर भारतीय जनता पार्टी कुलदीप धालीवाल जी एक जाने पहचाने साडे दर्शकों के चेहरे वो भी साडे नाल ने। इस तरीके दे नाल पंजाब दी मुख विरोधी धिर दे आगू स्पोक्सपर्सन विनोद भारती जी साडे नाल ने ते मैं उस शख्स की जान पहचान भी तुहाडे नाल करवा के आपां डिबेट नूं लवांगे। कर्नल जसजीत सिंह गिल वातावरण प्रेमी ते सिविल सोसाइटी के मुद्दों ते अगाऊ भूमिका निभाउण वाले शख्स ने। सारे मेहमानों नूं मैं पैनल ते आउण लई तुहाडे वल्लों जी आखदा वेलकम करदा। बहुत बहुत शुक्रिया महिमा जी। पहला सवाल मैं तुहाडे तों लैण लग्या हां जी, तुसीं उस मोर्चे च उस जगह ते बैठे हो जिथे मंदभागी घटना वापरी है एक किसान नूं अपनी जिंदगी तों हथ धोणे पै गए है, आखिर क्यों ये टकराव दी स्थिति बनी है ते की सोचदियां किसान जथेबंदियां? क्योंकि सीधे तौर ते तुसीं उस जगह तों साडी डिबेट साडे नाल मुखातब हो रहे हो महिमा जी। हां जी देखो जी, जिहड़ा इहदी जिम्मेवार हैगी है वह सिर्फ पंजाब सरकार है, क्योंकि हड़ आया नूं दो महीने तो उपर समा बीत चुकिया। असीं सारियां ही किसान जथेबंदियां ये मंग कर रही हैं कि सरकार जिहड़ा बनदा मुआवजा जो मुआवजा किसानां नूं देवे, उह चाहे पशु मरे ने चाहे फसलां मरियां ने चाहे घर ढहे ने जो भी, तां दो महीने डील जाण दे बावजूद भी कोई ऐलान जदों नहीं कीता सरकार ने, तां उहदे ਅਸੀਂ 19 ਤਰੀਕ ਨੂੰ ਕੀਤਾ ਸਕਿਮ ਵੱਲੋਂ ਪ੍ਰੋਗਰਾਮ ਤੇ ਕੁਝ ਜਥੇਬੰਦੀਆਂ ਨੇ ਜਿਹੜਾ ਇਹ ਕੀਤਾ ਪ੍ਰੋਗਰਾਮ ਚੰਡੀਗੜ੍ਹ ਜਾਣ ਦਾ ਕੀਤਾ। ਉਹਦੇ ਚ ਤੁਸੀਂ ਇਹ ਵੇਖੋ ਵੀ ਇੱਕ ਮੀਟਿੰਗ ਪਹਿਲਾਂ ਦਿੱਤੀ, ਉਹਦੇ ਚ ਇਹ ਕਹਿਤਾ ਵੀ ਅਸੀਂ ਜਿਹੜਾ 15,000 ਮੁਆਵਜ਼ਾ ਦੇਵਾਂਗੇ। ਇਹਦੇ ਚ ਕਿਸਾਨਾਂ ਨੇ ਕਿਹਾ ਕਿ ਇਹ 15,000 ਤਾਂ ਸਾਡੇ ਦੋ ਕਿਸਾਨਾਂ ਦੀ ਦੋ ਵਾਰੀ ਝੋਨਾ ਦਵਾਈ ਹੋ ਗਿਆ ਔਰ ਉਹਦਾ ਦਿਓਗੇ ਤਾਂ ਠੀਕ ਹੈ ਤੇ, ਪਰ ਜੇ ਤੁਸੀਂ ਸਾਰੇ ਦਾ ਕਹੋ ਵੀ ਕਈ ਥਾਵਾਂ ਤਾਂ ਇਹੋ ਹੀ ਹਨ ਜਿੱਥੇ ਝੋਨਾ ਵੀ ਨੀ ਲੱਗਣਾ, ਅੱਗੇ ਕਣਕ ਵੀ ਨਹੀਂ ਬੀਜੀ ਜਾਣੀ ਔਰ ਕਈ ਥਾਵਾਂ ਤੇ ਜਿਹੜਾ ਮਿੱਟੀ ਚੜ ਗਈ ਰੇਤਾ ਚੜ ਗਈ ਇਹ ਬਹੁਤ ਕੁਛ, ਤਾਂ ਉਹਦੇ ਚ ਇਹ ਜਿਹੜੇ ਯੋਧ ਮਾਰਦੇ ਦੀ ਮੰਗ ਕਰਨ ਲਈ ਕਿਸਾਨ ਜਥੇਬੰਦੀਆਂ ਸੱਦਾ ਦਿੱਤਾ ਸੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਵਾਂਗੇ। ਮੋਰਚੇ ਅੱਗੇ ਵੀ ਲੱਗੇ ਹੋਏ ਨੇ, ਕੌਮੀ ਇਨਸਾਫ਼ ਮੋਰਚਾ ਲੱਗਾ ਹੋਇਆ ਹੋਰ ਵੀ ਲੱਗਦੇ ਨੇ, ਤਾਂ ਇਹ ਕਿਸਾਨਾਂ ਦਾ ਕੋਈ ਵੱਖਰਾ ਮੋਰਚਾ ਨਹੀਂ ਸੀ। ਪਰ ਸਰਕਾਰ ਨੇ ਮੁਆਵਜ਼ਾ ਦੇਣ ਦੀ ਬਜਾਏ ਜਿਹੜਾ ਕਿਸਾਨਾਂ ਤੇ ਜ਼ਬਰ ਕਰਨਾ ਸ਼ੁਰੂ ਕਰਤਾ ਹੈ। ਚੰਡੀਗੜ੍ਹ ਤੋਂ ਲਗਭਗ ਸੰਗਰੂਰ ਕਹਿਣਾ ਹੋਵੇ ਤਾਂ 150 ਕਿਲੋਮੀਟਰ ਦੇ ਉਹਦੇ ਵਿੱਚ ਪਿੰਡ ਲੰਗੋਵਾਲ, ਉੱਥੇ ਦੋ ਦਿਨ ਅਜੇ ਅੱਜ ਦਾ ਚੰਡੀਗੜ੍ਹ ਦਾ ਪ੍ਰੋਗਰਾਮ ਸੀ ਤੇ ਸਰਕਾਰ ਨੇ ਦੋ ਦਿਨ ਪਹਿਲਾਂ ਹੀ ਜਾ ਕੇ ਉੱਥੇ ਗ੍ਰਿਫਤਾਰੀਆਂ ਸ਼ੁਰੂ ਕਰਤੀਆਂ, ਕਿਸਾਨਾਂ ਦੀ ਗ੍ਰਿਫਤਾਰ ਅਰੈਸਟ ਕਰਨਾ ਸ਼ੁਰੂ ਕਰਤਾ, ਤਾਂ ਕਿਸਾਨ ਉਹਦੇ ਰੋਸ ਵਜੋਂ ਜਿਹੜਾ ਇਕੱਠੇ ਹੋ ਕੇ ਆ ਰਹੇ ਸੀ ਲੰਗੋ ਬੜਬੜ ਕੋਲ ਤੇ ਕਿ ਸਾਡੇ ਆਗਾਂ ਨੂੰ ਰਿਹਾ ਕੀਤਾ ਜਾਵੇ, ਇਹਨਾਂ ਦੇ ਕੋਈ ਕਸੂਰ ਨਹੀਂ ਕੀਤਾ, ਤਾਂ ਕਿਸਾਨਾਂ ਨੂੰ ਮੁਆਵਜ਼ਾ ਵੀ ਦਿੱਤਾ, ਉਹਦੇ ਉੱਤੇ ਗ੍ਰਿਫਤਾਰੀਆਂ ਕੀਤੀਆਂ ਔਰ ਜੇ ਕਿਸਾਨ ਉਹਦੀ ਛਡਾਉਣ ਲਈ ਰੋਸ ਕਰ ਰਹੇ ਨੇ ਤਾਂ ਉਹਨਾਂ ਨੂੰ ਵੀ ਉੱਤੇ ਲਾਠੀਚਾਰਜ ਕੀਤਾ, ਤਾਂ ਉਸ ਲਾਠੀਚਾਰਜ ਦੇ ਵਿੱਚੋਂ ਹੀ ਜਿਹੜਾ ਇਹ ਕਿਸਾਨ ਜੋ ਟਰਾਲੀਆਂ ਲੰਘ ਰਹੀਆਂ ਸੀ ਤਾਂ ਇੱਕ ਪਾਸੇ ਪੁਲਿਸ ਲਾਠੀਚਾਰਜ ਕਰ ਰਹੀ ਸੀ, ਤਾਂ ਉਹ ਕਿਸਾਨ ਜਿਹੜਾ ਲਾਠੀਆਂ ਮਾਰ ਕੇ ਟਰਾਲੀ ਦੇ ਥੱਲੇ ਸੱਟ ਦਿੱਤਾ ਗਿਆ ਔਰ ਕਿਸਾਨ ਦੀ ਸ਼ਹਾਦਤ ਹੋ ਗਈ ਹੈ। ਔਰ ਇਹਨੂੰ ਅਸੀਂ ਅੱਤ ਨਿੰਦਰ ਜੋ ਕਿ ਘਰਾਂ ਗਿਣਦੇ ਹਾਂ ਸਰਕਾਰ ਦੀ ਜਿਹੜੀ ਕਿਸਾਨਾਂ ਨਾਲ ਕੀਤੀ ਗਈ ਹੈ, ਹੜਾਂ ਦੀ ਮਾਰ ਤੇ ਅਸੀਂ ਝੱਲ ਲੈਂਦੇ ਕਿ ਉਹ ਕੁਦਰਤੀ ਆਫ਼ਤ ਹੈ,
ਪਰ ਇਹ ਜਿਹੜੀ ਵਾਰ ਇਹ ਸਰਕਾਰ ਦੀ ਹੈ ਔਰ ਸਰਕਾਰ ਨੇ ਸਾਡੇ ਤੇ ਕਿਸਾਨਾਂ ਤੇ ਹਮਲਾ ਕੀਤਾ ਹੈ ਤਾਂ ਇਹਦੇ ਚ ਜਿਹੜਾ ਆ ਕਿ ਹੜਾਂ ਦਾ ਮੁਆਵਜ਼ਾ ਜਿਹੜਾ ਅਸੀਂ ਲੈਣਾ ਹੈ ਉਹ ਲੈਣ ਲਈ ਜਿਹੜਾ ਸਾਡੇ ਅੰਦੋਲਨ ਜਿਹੜਾ ਉਹ ਜਾਰੀ ਰਹੇਗਾ ਔਰ ਜਿਹੜੀਆਂ ਅੱਜ ਅਸੀਂ ਜਦੋਂ 32 ਕਿਸਾਨ ਜਥੇਬੰਦੀਆਂ ਇਕੱਠੀਆਂ ਹੋਏ ਆ ਤੇ ਜਿਹੜੇ ਸਾਡੇ ਉਹ ਕਿਸਾਨ ਨੇ ਉਲਟਾ 17-18 ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਗਏ ਨੇ ਜਦੋਂ ਕਿ ਉੱਥੇ ਪੁਲਿਸ ਦੋਸ਼ੀ ਹੈ ਉੱਥੇ DSP ਦੋਸ਼ੀ ਹੈ ਉੱਥੇ ASI ਜਿਹਨੇ ਡਾਂਗ ਮਾਰ ਕੇ ਕਿਸਾਨ ਨੂੰ ਥੱਲੇ ਸੱਟਿਆ ਟਰਾਲੀ ਉਹ ਦੋਸ਼ੀ ਹੈ ਬਣਦਾ ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਨਾ ਸੀ ਪੰਜਾਬ ਸਰਕਾਰ ਦੋਸ਼ੀ 120 ਅਨੁਸਾਰ ਜਿਹਨੇ ਕਿਸਾਨ ਦਾ ਹੁਕਮ ਦਿੱਤਾ ਕਿ ਕਿਸਾਨਾਂ ਉੱਤੇ ਲਾਠੀ ਚਾਰਜ ਕਰੋ ਪਰ ਅਸੀਂ ਸਮਝਿਆ ਕਿ ਦਰਦਰਸ਼ਾਹੀ ਜਿਹੜਾ ਜਬਰ ਇਹ ਕਿਸਾਨਾਂ ਉੱਤੇ ਕੀਤਾ ਜਾ ਰਿਹਾ ਹੈ ਇਹਨੂੰ ਠੱਲ ਪਾਉਣ ਲਈ ਅੱਜ ਅਸੀਂ ਸੰਗਰੂਰ ਚ ਮੀਟਿੰਗ ਕੀਤੀ ਹੈ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ ਤੇ ਇਹ ਭਾਈ ਤੁਹਾਡਾ ਠੀਕ ਨਹੀਂ ਗਾ ਅਸੀਂ ਕਿਸਾਨਾਂ ਨੇ ਵੋਟਾਂ ਪਾਈਆਂ ਨੇ ਤੁਹਾਨੂੰ ਕਿਸਾਨਾਂ ਨੇ ਚੁਣਿਆ ਹੈ ਤਾਂ ਅਸੀਂ ਇਸ ਲਈ ਨਹੀਂ ਚੁਣਿਆ ਸੀ ਕਿ ਤੁਸੀਂ ਅਸੀਂ ਜੇ ਮੰਗੀਏ ਕੋਈ ਤੇ ਸਾਨੂੰ ਜਿਹੜੀਆਂ ਡਾਂਗਾਂ ਜਾਂ ਗੋਲੀਆਂ ਮਾਰੋ ਠੀਕ ਕਰੋ ਮਹਿਮਾ ਜੀ ਬਿਲਕੁਲ ਬਿਲਕੁਲ ਦੁਖਦਾਈ ਆ ਸਾਰਾ ਕੁਝ ਜੋ ਕੁਝ ਤੁਸੀਂ ਦੱਸਿਆ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਤੁਸੀਂ ਬਣੇ ਰਹੋ ਸਾਡੇ ਨਾਲ ਇਸ ਮੁੱਦੇ ਤੇ ਆਪਾਂ ਬਾਕੀ ਮਹਿਮਾਨਾਂ ਦੇ ਕਮੈਂਟ ਵੀ ਲੈਂਦੇ ਹਾਂ ਫਿਰ ਆਵਾਂਗੇ ਤੁਹਾਡੇ ਵੱਲ ਇਸੇ ਮਾਮਲੇ ਤੇ ਸਵਾਲ ਲੈ ਕੇ ਜਿਸ ਤੇ ਜੀ ਜਿਸ ਤਰ੍ਹਾਂ ਕਿਸਾਨ ਆਗੂ ਨੇ ਜ਼ਿਕਰ ਕੀਤਾ ਕਿ ਕਿਸਾਨਾਂ ਤੇ ਜ਼ਬਰ ਕੀਤਾ ਗਿਆ ਗੱਲ ਤਾਂ ਹੜਾਂ ਦੀ ਸੀ ਇਹ ਨਹੀਂ ਸੀ ਕਿ ਕਿਸਾਨ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਾ ਅਤੇ ਉਲਟਾ ਕਿਸਾਨਾਂ ਦੇ ਉੱਪਰ ਹੀ ਜਿਹੜੇ ਕਿ ਕੇਸ ਬਣਾਏ ਗਏ ਹੈ ਕਿਉਂ ਅਜਿਹੀ ਸਥਿਤੀ ਉਲਝਣ ਵਾਲੀ ਬਣੀ ਹੈ ਜਿਸ ਤੇ ਜੀ ਕਿਵੇਂ ਦੇਖਦੇ ਹੋ ਦੇਖੋ ਸਿੱਧੂ ਸਾਹਿਬ ਪਹਿਲੀ ਗੱਲ ਤਾਂ ਬਹੁਤ ਅਫਸੋਸ ਵਾਲੀ ਗੱਲ ਹੈ ਕਿ ਵੀ ਜਿਹੜੇ ਇੱਕ ਕਿਸਾਨ ਜਿਹੜੇ ਵਾਲੰਟੀਅਰ ਸੀਗੇ ਉਹਨਾਂ ਦੀ ਮੌਤ ਹੋਈ ਇਹ ਜੋ ਵੀ ਇੱਕ ਮੰਦਭਾਗਾ ਜਿਹੜਾ ਘਟਨਾ ਵਾਪਰੀ ਹੈ ਉਹਨਾਂ ਦਾ ਨਾਮ ਪ੍ਰੀਤਮ ਸਿੰਘ ਸੀਗਾ 70 ਸਾਲ ਦੇ ਬਜ਼ੁਰਗ ਸੀਗੇ ਅਤੇ ਦੇਖੋ ਮੈਂ ਕਦੇ ਵੀ ਇਹੋ ਜਿਹੇ ਮਤਲਬ ਇਸ ਘਟਨਾ ਦੀ ਨਾ ਤਾਂ ਮੈਂ ਅਤੇ ਨਾ ਕੋਈ ਵੀ ਸਰਕਾਰ ਪੰਜਾਬ ਸਰਕਾਰ ਹੋਵੇ ਜਾਂ ਕੋਈ ਹੋਰ ਵੀ ਹੁੰਦੀ ਆਮ ਆਦਮੀ ਪਾਰਟੀ ਥਾਂ 'ਤੇ ਇਹਨੂੰ ਮਤਲਬ ਕਿਸੇ ਵੀ ਤਰੀਕੇ ਨਾਲ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਕੋਈ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਐਂਡ ਨਾ ਮੈਂ ਕਰੂੰਗਾ ਠੀਕ ਇਹ ਜੋ ਹੋਇਆ ਵਾਕਿਆ 'ਚ ਮੰਦਭਾਗਾ ਸੀਗਾ ਅਤੇ ਦੇਖਿਆ ਜਾਏ ਜੋ ਇਸ ਵੇਲੇ ਮੁੱਦੇ ਨੇ ਕਿਸਾਨਾਂ ਦੇ ਉਹ ਮੁੱਦੇ ਮੇਨਲੀ ਸੈਂਟਰ ਦੇ ਖਿਲਾਫ ਨੇ ਜੇ ਅੱਜ ਜੋ ਵੀ ਫਲੱਡ ਰਿਲੇਟਡ ਕੰਪਨਸੇਸ਼ਨ ਦੇਣੀ ਹੈ ਉਹ ਜੇ 10,000 ਤੋਂ ਜੇ 15,000 ਤੱਕ ਮਾਨ ਸਾਹਿਬ ਨੇ ਕਿਹਾ ਕਿ ਵੀ ਹਾਂਜੀ ਜੇ ਸੈਂਟਰ ਸੈਂਕਸ਼ਨ ਦੇ ਦੇਗਾ ਜੀ ਅਤੇ ਦੇਣ 'ਚ ਕੋਈ ਇਤਰਾਜ਼ ਨਹੀਂ ਹੈ ਅਤੇ ਤੁਸੀਂ ਇਹ ਦੇਖੋ ਕਿ ਸੈਂਟਰ ਨੇ ਜੋ ਇਹ ਜੋ ਵਿਪਦਾ ਆਈ ਹੈ ਇਹਦੇ 'ਚ ਜੋ ਰੋਲ ਦੇਖਿਆ ਗਿਆ ਹੈ ਸੈਂਟਰ ਦਾ ਉਹ ਬਹੁਤ ਹੀ ਮਤਲਬ ਮੰਦਭਾਗਾ ਰਿਹਾ ਇੱਕ ਵਾਰ ਵਾਰ ਬਸ ਓਪੋਜੀਸ਼ਨ ਇਹ ਕੋਸ਼ਿਸ਼ ਕਰਦੀ ਰਹੀ ਇਹ ਇੱਕ ਪਿਕਚਰ ਡਰਾਅ ਕਰਨ ਦੀ ਕੋਸ਼ਿਸ਼ ਕਰਦੀ ਰਹੀ ਕਿ ਮਾਨ ਸਾਹਿਬ ਜਾਣ ਉੱਥੇ ਜਾ ਕੇ ਕਟੋਰਾ ਲੈ ਕੇ ਜਾਣ ਦੇਖੋ ਜੀ ਜਾ ਨਹੀਂ ਰਹੇ ਡਿਮਾਂਡ ਨਹੀਂ ਕਰ ਰਹੇ ਹਾਲਾਂਕਿ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ ਮਾਨ ਸਾਹਿਬ ਨੇ ਸ਼ੁਰੂ ਤੋਂ ਇੱਕ ਗੱਲ ਰੱਖੀ ਹੈ ਕਿ ਜਿਹੜਾ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੈ ਉਹਦੇ 75% ਜੋ ਹੈ ਸੈਂਟਰ ਦਾ ਪੈਸਾ ਹਰ ਸਾਲ ਆਉਂਦਾ 25% ਜੋ ਹੈ ਉਹ ਸਟੇਟ ਦਾ ਆਉਂਦਾ ਐਂਡ ਸਟੇਟ ਡਿਜ਼ਾਸਟਰ ਰਿਲੀਫ ਫੰਡ ਦਾ ਜਿਹੜਾ ਪੈਸਾ ਹੈ ਉਹ ਸਿਰਫ ਡਿਜ਼ਾਸਟਰ ਵੇਲੇ ਰਿਲੀਜ਼ ਹੋਣਾ ਚਾਹੀਦਾ ਐਂਡ ਉਹਦਾ ਬੈਂਕ ਜੋ ਹੈ ਸਿੱਧੂ ਸਾਹਿਬ ਅਤੇ ਮਹਿਮਾ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ ਉਹਦਾ ਜਿਹੜਾ ਜੋ ਸਟੇਟ ਆਫ ਪੰਜਾਬ ਹੈ ਉਹ ਇੱਕ ਬੈਂਕ ਵਾਂਗੂ ਹੈ ਪਰ ਉਹਦਾ ਸੈਂਕਸ਼ਨ ਜੋ ਹੈ ਉਹਦੇ 'ਚੋਂ ਪੈਸੇ ਦੀ ਡਿਸਬਰਸਮੈਂਟ ਜੋ ਹੈ ਉਹ ਸੈਂਟਰ ਨੇ ਇੱਕ ਸਿਰਫ ਲੈਟਰ ਲਿਖਣੀ ਹੁੰਦੀ ਹੈ ਜਿਵੇਂ ਇੱਥੇ ਆ ਕੇ ਕਈ ਵਾਰੀ ਮੈਂ ਦੇਖਿਆ ਕਿ ਵੀ ਹਾਂਜੀ ਭਾਜਪਾ ਦੇ ਆਗੂ ਕਹਿੰਦੇ 218 ਕਰੋੜ ਰਿਲੀਜ਼ ਕਰਤਾ ਇਹ ਨਹੀਂ ਹੈ ਕਿ ਵੀ ਸੈਂਟਰ ਨੇ 218 ਕਰੋੜ ਦੇ ਤਾ ਉਹ ਸਿਰਫ ਇਹ ਹੈ ਕਿ ਵੀ ਇੱਕ ਐਪਲੀਕੇਸ਼ਨ ਜਿਹੜੀ ਹੈ ਉਹ ਸੈਂਕਸ਼ਨ ਹੁੰਦੀ ਹੈ ਇੱਕ ਲੈਟਰ ਇਸ਼ੂ ਹੁੰਦੀ ਹੈ ਪੈਸਾ ਪੰਜਾਬ ਸਰਕਾਰ ਕੋਲ ਹੈ ਪਰ ਪੰਜਾਬ ਸਰਕਾਰ ਉਸ ਪੈਸੇ ਨੂੰ ਵਰਤ ਨਹੀਂ ਸਕਦੀ ਜਦ ਤੱਕ ਇੱਕ ਲੈਟਰ ਇਸ਼ੂ ਨਹੀਂ ਹੁੰਦੀ ਅਤੇ ਜੋ ਇਹ ਇਸ ਵੇਲੇ ਉੱਥੇ ਇਕੱਠ ਕੀਤਾ ਜਾ ਰਿਹਾ ਜਾਂ ਪ੍ਰੋਟੈਸਟ ਕੀਤਾ ਜਾ ਰਿਹਾ ਦੇਖੋ ਮੈਂ ਜਿਵੇਂ ਕਿਹਾ ਮੈਂ ਇੱਥੇ ਜਸਟੀਫਾਈ ਨਹੀਂ ਕਰੂੰਗਾ ਮੈਂ ਕੁਛ ਵੀ ਜਾਇਜ਼ ਨਹੀਂ ਕਹੂੰਗਾ ਕਿ ਕੁਛ ਵੀ ਹੋ ਰਿਹਾ ਜਾਇਜ਼ ਹੋ ਰਿਹਾ ਨਜਾਇਜ਼ ਬਿਲਕੁਲ ਵੀ ਨਹੀਂ ਮੈਂ ਸਗੋਂ ਮਾਫ਼ੀ ਮੰਗ ਰਿਹਾ ਜੇ ਕਿਸੇ ਨੂੰ ਦੁੱਖ ਹੋਇਆ ਬਟ ਇਹ ਵੀ ਹੈ ਗੱਲ ਕਿ ਇਸ ਵੇਲੇ ਹੜਾਂ ਤੋਂ ਜਿਹੜੇ ਆਮ ਕਿਸਾਨ ਨੇ ਜਨਤਾ ਹੈ ਸਭ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਨੇ ਅਤੇ ਜੋ ਇਹ ਪ੍ਰੋਟੈਸਟ ਕਰ ਰਹੇ ਨੇ ਜਾਂ ਮਾਰਚ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਹੈ ਸੈਂਟਰ ਦੇ ਖਿਲਾਫ ਬਟ ਦੇਖਿਆ ਜਾਏ ਤਾਂ ਉਹਦਾ ਅਸਰ ਜਿਹੜਾ ਹੈ ਉਹ ਇਹ ਤਰਾਸਦੀ ਹੈ ਕਿ ਉਹਦਾ ਅਸਰ ਪੰਜਾਬ ਦੀ ਜਨਤਾ ਦੇ ਉੱਪਰ ਹੋਣਾ ਜੇ ਟੋਲ ਦੇ ਉੱਪਰ ਬੈਠਣਗੇ ਅਤੇ ਆਵਾਜਾਈ ਭਾਵੇਂ ਐਮਰਜੈਂਸੀ ਸਰਵਿਸਿਜ਼ ਹੋਣ ਕੁਛ ਹੋਣ ਉਹ ਜੋ ਹੈ ਉਹ ਪ੍ਰਭਾਵਿਤ ਆਮ ਬੰਦੇ ਜਿਹੜੇ ਆਮ ਲੋਕ ਪੰਜਾਬ ਦੇ ਨੇ ਉਹਨਾਂ ਦੀ ਹੋਣੀ ਹੈ ਜੀ ਐਂਡ ਇਸੇ ਕਰਕੇ ਐਜ਼ ਪਰ ਮਾਈ ਨੌਲੇਜ
इनफैक्ट एक ऑफर भी दी गई सी किसान जथेबंदियों कि प्रोटेस्ट वास्ते पीसफुल वास्ते एक जगह भी दी जा रही थी जो ठुकरा दी गई सी। पर मैं दोबारा कह रहा महमा जी ने भी थोनू भी जगतार जी एंड सारियां नू कि ये जो मौत हुई है ये बारे इनू कोई मैं जायज़ ठहराने की कोशिश नहीं करना चाहता, बहुत मंदभाग होया जो भी होया। बिल्कुल जिस तेज जी जिस तरह तुम अपन भावनावान का प्रगटावा किया दे कोई देर है नहीं कि इदा की गल जी हमेशा ही मंदभागी होंगी है तो मंदभागी रहेगी कदों भी जदों जिक्र होएगा। कुलदीप धालीवाल जोड़ा है जिस मामले आप गल कर रहे हैं सवाल थोड़े वाल कि ठीक है कि पंजाब किसान की मौत हो रही है, जिस तेज जी का कहना है कि भी सीधे तौर पर मामले केंद्र नाल जुड़े हुए है, जे आप मुआवजा भी वधेरे देना तो शर्त इस तरह दर्तों जो नरम करना है तो मुख्यमंत्री वालों पत्र भी लिखा गया वो जरा सारा कुछ फैसले लेने केंद्र वालों। सो स्थिति केंद्र की वजह करके पंजाब की विगड़ रही है, पंजाब नहीं चाहता कि टकराव वाली स्थिति बने जो जस तेज जी कह रहे आप वालों। जी धालीवाल साहब सिद्धू साहब मैं सुन रहा सीगा, मैं वैसे एक दो डिबेट च होर भी जाके आया आम आदमी पार्टी नूं एक इन्हां नूं चार्टर मिलिया होया भी तुसीं इस तरीके नाल बोलना। सब तो पहला तो मैं सरदार प्रीतम सिंह जी जो अकाल चलाना कर गया तो मैं परमात्मा अगे अरदास करदा कि परमात्मा उन्हां दे परिवार नूं भाणा मनन दा बल बख्शे और उन्हां नूं परमास बख्शन। और किसान संघर्ष दे विच दौरान जिहड़ा इह सरकार ने जबर कीता राज सरकार ने, देखो साडे विरुद्ध भी किसान संघर्ष होया, एक साल तक साडे कोले किसान बैठे रहे। ये तो इस तरीके नाल वतीरा जिहड़ा तुसीं पहला लंबी तो शुरू किया, लंबी च किसान कुट्टे, फिर संगरूर च मजदूर कुट्टे, फिर तुसीं जीरे च किसान कुट्टे, अज कुट कुट के एक तुसीं किसान नूं मार ही दिता। ये उदू बाद जिहड़ा आके केंद्र, हुण केंद्र दी गल सुन लो, 216 करोड़ पहले दिन ही जिहड़े हैगे आ ओह इशू हो गए सीगे बिना मंगे, जिहड़ा कहिंदे ना कटोरा लैके कटोरा कटूरा लैण नूं किसे ने नहीं आख्या, उन्हां ने पहले ही पाते पैसे, उन्हां ने देखिया कि पंजाब दा किसान प्रॉब्लम च है, पंजाब सरकार नूं जरूरत आ, चक्को 216 करोड़। उदू बाद मुआवजे का एक सिस्टम हुंदा है, उह बना के इहनां दा गवांढी जिहड़ा अपना सूबा है हिमाचल वह 2400 करोड़ लै आ जाके, वह गए उत्थे नाले साडी विरोधी सरकार ही उत्थे है, कांग्रेस की सरकार है, वह गए उतों नितिन गडकरी जी आए सर्वे होया उन्होंने उत्थे कोई रौला नहीं पिया। पर इन्होंने कोले जिहड़ी एक आकड़ हैंकड़ जिहड़ी हौमे जिहड़ी इह सरकार दी है वह पंजाब दे मसलियां नूं सुलझाउण दी बजाय उलझा रही है। एक पासे तां बुलारे इह कह रहे हैं कि सानूं जिहड़ा हैगा केंद्र दा सारा कुछ सी, दूजे पासे मुख्यमंत्री साहब कह रहे हैं सानूं पैसे पूसे दी जरूरत नहीं, मेरे कोले वाधू पैसे पए आ, मैं कुकड़ियां दा भी मुआवजा देऊंगा, मुर्गी भी किसी की मरगी तो फिर दो भाई क्यों सड़कों से तुम किसानों को बिठा रखे देखो ये दोहरा मापदंड है। मैं दो तीन थावां तो भोग के आया, इन्होंने एक अज इन्हों टूल किट मिली है सारियां जेडे आम आदमी पार्टी के बुलारियां ये वार वार एक ही गल है जी केंद्र दे अगेंस्ट है जी, साढ़े तो अगेंस्ट ही नहीं जी, सानू तो साढ़े अगेंस्ट नहीं जी, किसान बैठे असि तो केंद्र दे अगेंस्ट व्यवस्था खराब हो रही थी तो कानून व्यवस्था की खराबी करके जरा असियां हो गया वापर गया भाणा, इहदे लई कोई जिम्मेवार नहीं। मैं पूछना चाहना जिहड़ा ये भाणा वापरिया की है गृह मंत्रालय दे अंडर नहीं, की इहदी जिम्मेवारी मुख्यमंत्री साहब की नहीं, ये उही आम आदमी पार्टी है जिहड़ी बरगाड़ी कांड दे जिहड़ा हैगा उहदी जिम्मेवारी सिद्धी दा सिद्धी जिहड़ी आ पाउंदी है मुख्यमंत्री ते, अज मुख्यमंत्री साहब ते क्यों नहीं, अज क्यों जिहड़ा हैगा लोकल मजिस्ट्रेट ते जिम्मेवारी है, भगवंत मान की सरकार ने केस प्रॉपर तैयार नहीं किया, बिल्कुल वाजिब गल जिहड़ा नजरिया आप अपना हो सकता इस मुद्दे से, पर सारे पंजाबी तुसीं पंजाबी हो, पंजाब तो पीड़ित है ही है ना, बहुत वड्डा हज़ारा हज़ारा एकड़ जिहड़ी फसल बर्बाद हो गई है, घर बर्बाद हो गए, सैकड़े लोगों के सिरां दे उत्ते छत नहीं रही होएगी। जे हिमाचल नूं मुआवजा मिलता तो केंद्र का भी अपने तौर पर बनता सीगा कि पंजाब की बांह फड़ता जां इस मुद्दे पर मुआवजा वधाया जा सकता, क्योंकि तो कहिंदे ही है ना
कि साडियां शर्तां नरम करो, ये गल ते कही है, कहिंदे सी लैटर भी लिखिया। नहीं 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 नहीं, जिहड़ियां शर्तां दे आड़ दे विच अज इहनां दे बुलारे आए है उह फंड है आरडीएफ दे, जां जिहड़े फंड है उह दूजे रुके होए आ, जिहड़ा इहनां ने उह महल्ला क्लीनिक बणाए आ उह केंद्र दीआं डिस्पेंसरियां दे फंड वरते आ, उह इहनां ने मिस यूटिलाइजेशन कीती है, उहदा इस फंड नाल कोई मतलब नहीं। इह तां मैं तुहानूं दस्सदा, जदों पहले ही 225 करोड़ बिना मंगे देता उहनां ने, जे यह सारा बना के सर्वे करके भेज दे, प्रोपर कम्यूनिकेशन रख दे, अज नूं पैसे आए होने सी। थैंक यू वेरी मच। जे तां हिमाचल हिमाचल दे विच भाजपा दी सरकार है तां आपां मन लैंदे, उत्थे ते कांग्रेस दी गवर्नमेंट है, वह पैसे लै गए, इहदा मतलब असीं गैर जिम्मेवार लोग चुने हैं, जिहड़े सिर्फ केजरीवाल दी चापलूसी करदे, साडे तेल ते साडा तेल पवा के मुख्यमंत्री साहब साडे टैक्स दे पैसे दा तेल पवा के छत्तीसगढ़ बैठे है। थैंक यू, थैंक यू, छत्तीसगढ़ दी गल ना करी, माफी मंगा रहा। ओके ओके, थैंक यू धारीवाल साहब, तुहाडी गल आ गई, आपां जवाब लैणे आ जिते जी। संखेप दे विच मैं जवाब जरूर तुहाडे तों लैणा चाहांगा, फिर बाकी मेहमानां लई भी अहम उन्ना ही वड्डा मुद्दा है, आपां उन्हां दी गल भी सुननी है। जो कोई धारीवाल उन्हां ने कहा कि गैर जिम्मेवाराना ढंग दे नाल पंजाब नूं चलाया जा रहा है, आपां गल करदे आ पंजाब दा प्रॉपर सही ढंग नाल केस नहीं पेश किया गया, हिमाचल नूं मिल सकदे तो पंजाब नूं क्यों नहीं फंड मिल सकते सी। संखेप से मैं जरूर जवाब चाहांगा क्योंकि सीधे तौर पर आपकी गल की गई है। मैं बहुत हैरान हाँ कि बई ये मंच में मतलब सियासियां रोटियां सेकन वास्ते जिहड़ा वरत्या जा रहा है। पहली गल तो 2400 करोड़ कोई नहीं हिमाचल में मिलिया, 200 करोड़ रिलीज़ किया इन्होंने, 2400 करोड़ नहीं है, एंड जिहड़ा इत्थे 218 करोड़ भी रिलीज़ किया पंजाब नूं, वह भी ये नहीं कि एकदम इन्होंने रिलीज़ करता सीगा। दूजी गल कि ये लोगों को कुराहे पाने वाली गल्लां ना कीतियां जान, सेंटर ने कुछ नहीं रिलीज़ करना, पैसा स्टेट कोल पिया, स्टेट इज एक्टिंग एज अ बैंक, पंजाब स्टेट रिलीफ डिजास्टर रिलीफ फंड दे विच इन्होंने सिर्फ एक सैंक्शन करना विच ना बोलो। धारीवाल साहब मैं थोड़े विच नहीं बोलिया, प्लीज आप थोड़ी बारी मिलेगी, अपनी बारी गल कर लो, जे थोनू नॉलेज नहीं हैगी लोगों नू कराए ना पाओ, लोगों नू कराए ना पाओ, पंजाब स्टेट रिलीफ डिजास्टर फंड हैगा, पैसा पंजाब च ही पिया है, तुसी ओनू रिलीज करना बस। एंड इत्थे 4 मैंबरी कमेटी आई सीगी थोड़ी, ते पंजाब सरकार दे सारे नुमाइंदे उन्हां दे नाल रोपड़ भी गए, जलंधर भी गए, हर थां ते गए, उन्हां दे रुकन दा प्रबंध कीता, सब कुछ कीता, एंड अज हफ्ता हो गया, हफ्ता उन्हां नूं इत्थों दी रिपोर्ट लैके गए, क्यों नहीं रिलीज कर रहे, क्यों नहीं, तुसी गल्लां करदे हो, किसानी बिल कौन लैके आया, तुसी कहंदे हो शांति प्रिय साहब कर रहे हैं, तुसी जो कूल प्रचार कीता किसानां दे खिलाफ, ओ किसानी बिल च तुसी पूरा साल कदे उत्थे कदे उत्थे किहो जी अपील रखी, हरकतां तुसी करवाण दी कोशिश कीतियां, पर किसान बचे, किसानां ने तुहाडे परदे फाश कीते, एजेंसी मैसी तुहानूं ओ बिल वापस देणे, तुहाडी गैर जिम्मेवाराना सरकार दीआं हरकतां, तुसी गल सुन लिया करो धारीवाल साहब, जदों झूठां दी भंड तुहाडी कुल लगदी है ना, ਤਾਂ ਤੁਸੀਂ ਵਿੱਚ ਟੋਕਣਾ ਸ਼ੁਰੂ ਕਰ ਦਿੰਦੇ ਹੋ, ਪਹਿਲਾਂ ਤੁਸੀਂ ਜਿਹੜਾ ਕਿਰਾਏ ਭਰੇ ਸੀ ਨਾ, ਪਤਾ ਲੱਗ ਗਿਆ ਵਿੱਚ ਝੂਠਾਂ ਦੇ, ਇਸ ਤੋਂ ਪਤਾ ਲੱਗਦਾ ਕਿ ਤੁਹਾਨੂੰ ਨਾ ਤਾਂ ਨੌਲੇਜ ਹੈ ਨਾ ਤੁਹਾਨੂੰ ਪਤਾ ਫੰਡ ਕਿਹੜੇ ਮੰਗੇ ਜਾ ਰਹੇ ਹੈ, ਐਦਾਂ ਕਰੋ ਨਾ ਜਿਹੜੇ ਜਹਾਜ਼ਾਂ ਦੇ ਵਿੱਚ ਮੋਤੀ ਪੈਂਦਾ ਜਾ ਕੇ ਉਹ ਜਹਾਜ਼ ਰੱਖੋ, ਠੀਕ ਹੈ ਨਾ, ਜਿਹੜੀ ਮੀਟਿੰਗ ਸੀਗੀ ਨਾ, ਮੇਰੀ ਗੱਲ ਸੁਣੋ, ਆਸਟ੍ਰੇਲੀਆ ਦੀ ਮੀਟਿੰਗ ਜਿਹੜੀ ਸੀਗੀ ਉਹ ਮੀਟਿੰਗ ਦੂਜੇ ਦੇਸ਼ਾਂ ਨੇ ਰੱਦ ਕਰਤੀ ਸੀਗੀ, ਫਿਰ ਤੁਹਾਡੇ ਮੋਦੀ ਜੀ ਆਪਣੇ ਪੈਸੇ ਪਾ ਕੇ ਇੱਥੋਂ ਜਹਾਜ਼ ਦੇ ਵਿੱਚ ਆਪਣੇ ਜਿਹੜੇ ਨੁਮਾਇੰਦੇ ਆ ਵਿਜ਼ਟਰ ਇੱਥੋਂ ਉੱਥੇ ਸਟੇਡੀਅਮ ਭਰਨ ਵਾਸਤੇ ਲੈ ਕੇ ਗਏ, ਉਹ ਕਿਹਦੇ ਪੈਸੇ ਸੀਗੇ, ਗੱਲਾਂ ਕਰਦੇ ਹੋ। ਜਸਤੇਜ ਜੀ ਧਾਲੀਵਾਲ ਸਾਹਿਬ ਤੁਹਾਡੇ ਦੋਨਾਂ ਦੇ ਵਿਊ ਪੁਆਇੰਟ ਆ ਗਏ, ਮਿਹਰਬਾਨੀ, ਮੈਂ ਆਪਾਂ ਬਾਕੀ ਮਹਿਮਾਨਾਂ ਦੀ ਰਾਏ ਲੈ ਲਈਏ, ਲਾਜ਼ਮੀ ਤੌਰ 'ਤੇ ਇਸ ਮੁੱਦੇ 'ਤੇ ਮੈਂ ਵਾਪਸ ਆਉਣਾ, ਤੁਹਾਡੇ ਤੋਂ ਸਵਾਲ ਲਵਾਂਗਾ। ਵਿਨੋਦ ਭਾਰਤੀ ਜੀ, ਬਾਕੀ ਮਹਿਮਾਨ ਵੀ ਇੰਤਜ਼ਾਰ ਕਰ ਰਿਹਾ, ਪਰ ਸਵਾਲ ਤੁਹਾਡੇ ਕੋਲ ਬਣਦਾ, ਜੋ ਪੰਜਾਬ ਦੀ ਸਥਿਤੀ ਬਣੀ ਵੀ ਹੈ ਉਹਦੇ 'ਚ ਪੰਜਾਬ ਸਰਕਾਰ ਦਾ ਆਪਣਾ ਨਜ਼ਰੀਆ, ਕੇਂਦਰ ਦਾ ਆਪਣਾ ਨਜ਼ਰੀਆ, ਦੋਨਾਂ ਬੁਲਾਰਿਆਂ ਨੂੰ ਸੁਣਿਆ, ਤੁਸੀਂ ਮੁੱਖ ਵਿਰੋਧੀ ਧਿਰ ਦੀ ਭੂਮਿਕਾ ਦੇ ਤੌਰ 'ਤੇ ਕਿਵੇਂ ਦੇਖਦੇ ਹੋ ਸਥਿਤੀ ਨੂੰ, ਪੰਜਾਬ ਜਿਸ ਸੰਕਟ ਦੇ ਵਿੱਚੋਂ ਨਿਕਲ ਰਿਹਾ ਇਸ ਵੇਲੇ? ਵਿਨੋਦ ਭਾਰਤੀ ਜੀ, ਸੰਧੂ ਸਾਹਿਬ, ਬੜੇ ਦੁੱਖਦਾਈ ਗੱਲ ਹੈ ਕਿ 2 ਮਹੀਨੇ ਹੋ ਗਏ, ਉਜਾੜਾ ਫਸਲਾਂ ਦਾ ਹੋ ਗਿਆ, ਘਰ ਗਿਰ ਗਏ ਲੋਕਾਂ ਦੇ, ਲੋਕ ਘਰੋਂ ਬੇਘਰ ਹੋ ਗਏ, ਫਸਲਾਂ ਬਰਬਾਦ ਹੋ ਗਈਆਂ, ਔਰ ਰੋਟੀ ਤੋਂ ਵੀ ਮੁਥਾਜ ਹੋ ਗਏ ਲੋਕ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਤੁਹਾਨੂੰ ਵੇਟ ਨਹੀਂ ਕਰਨੀ ਪਏਗੀ, ਅਤੇ ਇਮੀਜੀਏਟਲੀ ਤੁਹਾਡੇ ਫੰਡ ਜਿਹੜੇ ਹੈ, ਜੋ ਵੀ ਐਕਸਗ੍ਰੇਸ਼ੀਆ ਬਣਦਾ ਹੈ
ਉਹ ਤੁਹਾਨੂੰ ਦਿੱਤਾ ਜਾਏਗਾ ਜੀ। ਗੱਲਾਂ ਨਾਲ ਹੀ ਕੜਾ ਬਣਾਈ ਜਾਂਦੇ ਨੇ। ਦੋਨੋਂ ਪਾਰਟੀਆਂ ਇੱਕ ਸਟੇਟ 'ਚ ਰਾਜ ਕਰ ਰਹੀ ਹੈ, ਦੂਜੀ ਸੈਂਟਰ 'ਚ ਰਾਜ ਕਰ ਰਹੀ ਹੈ, ਔਰ ਦੋਨੋਂ ਪਾਰਟੀਆਂ ਮੈਨੂੰ ਇਹ ਲੱਗਦਾ ਵੀ ਰਾਜਨੀਤੀ ਜ਼ਿਆਦਾ ਕਰ ਰਹੀਆਂ, ਲੋਕਾਂ ਨਾਲ ਹਮਦਰਦੀ ਘੱਟ ਹੈ। ਇੱਕ ਪਾਸੇ ਬੀਜੇਪੀ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਮੈਨ ਹੈ ਉਹ ਇਹ ਕਹਿ ਰਹੇ ਹੈ ਕਿ ਇਹ ਜਿਹੜੀ ਐਜੀਟੇਸ਼ਨ ਸੀ ਇਹ ਐਜੀਟੇਸ਼ਨ ਸੈਂਟਰ ਦੇ ਖਿਲਾਫ ਸੀ। ਉਹ ਭਾਈ ਜੇ ਸੈਂਟਰ ਦੇ ਖਿਲਾਫ ਸੀ ਸਮਝਾ ਬੁਝਾ ਲੈਂਦੇ ਤਾਂ ਡਾਂਗਾ ਨਾ ਮਾਰਦੇ, ਨਾ ਜਾਂਦੀ ਸਰਦਾਰ ਪ੍ਰੀਤਮ ਸਿੰਘ ਹੋਣਾ ਦੀ ਜਾਨ। ਇੱਕ ਪਾਸੇ ਆਪਾਂ ਜਾਨ ਲੈ ਲਈ, ਇੱਕ ਪਾਸੇ ਆਪਾਂ ਡਾਂਗਾ ਮਾਰੀਆਂ, 18 ਬੰਦਿਆਂ ਦੇ ਖਿਲਾਫ ਕੇਸ ਰਜਿਸਟਰ ਕਰਤਾ, ਔਰ ਹੁਣ ਕਹਿੰਦੇ ਹੋ ਵੀ ਇਹ ਸੈਂਟਰ ਸਰਕਾਰ ਸਾਨੂੰ ਬੇਵਕੂਫ ਬਣਾ ਰਹੀ ਹੈ, ਸਾਨੂੰ ਕਿਰਾਏ ਪਾ ਰਹੀ ਹੈ, ਸਾਨੂੰ ਫੰਡਸ ਨਹੀਂ ਦੇ ਰਹੀ। ਔਰ ਇੱਕ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਾਨੂੰ ਫੰਡ ਦੀ ਜ਼ਰੂਰਤ ਨਹੀਂ, ਸਾਡੇ ਕੋਲ ਬਥੇਰੇ ਪੈਸੇ ਨੇ। ਔਰ ਫਿਰ ਆਪਾਂ ਆਪਣੇ ਮਨਿਸਟਰਾਂ ਨੂੰ ਤੋਂ ਬਿਆਨ ਕਰਾਉਂਦੇ ਹਾਂ ਕਿ ਸਾਨੂੰ ਜਲਦੀ ਫੰਡ ਦਿੱਤੇ ਜਾਣ, ਔਰ 218 ਕਰੋੜ ਰੁਪਈਆ ਜਿਹੜਾ ਸੈਂਟਰ ਨੇ ਭੇਜਿਆ ਆਇਆ ਕਿ ਉਹ ਲੱਗ ਪਹੁੰਚ ਗਿਆ ਤੁਹਾਡੇ ਕੋਲ ਕਿ ਨਹੀਂ ਪਹੁੰਚਿਆ। ਜੇ ਨਹੀਂ ਪਹੁੰਚਿਆ ਤਾਂ ਉਹਦੀ ਗੱਲ ਕਰੋ, ਇਹ ਬਜਾਏ ਇਹਦੇ ਕਿ ਤੁਸੀਂ ਆਪਸ 'ਚ ਬਹਿਸ ਕਰੀ ਜਾਓ। ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਕੋਲ ਫੰਡ ਪਿਆ ਤੇ ਉਹ ਫੰਡ ਸਟੇਟ 'ਚ ਪਿਆ, ਸੈਂਟਰ ਗੌਰਮੈਂਟ ਨੇ ਉਹਨੂੰ ਰਿਲੀਜ਼ ਕਰਨਾ, ਫਿਰ ਉਹ ਤੁਹਾਡੇ ਕੋਲ ਕਾਹਦਾ ਪਿਆ? ਫਿਰ ਤਾਂ ਸੈਂਟਰ ਕੋਲ ਹੀ ਪਿਆ, ਜੇ ਸੈਂਟਰ ਦੀ ਮਰਜ਼ੀ ਨਾਲ ਹੀ ਰਿਲੀਜ਼ ਹੋਣਾ। ਤਾਂ ਇਸ ਕਰਕੇ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ। ਜਿਵੇਂ ਬੀਜੇਪੀ ਵਾਲੇ ਧਾਲੀਵਾਲ ਸਾਹਿਬ ਮੇਰੇ ਪਿਆਰੇ ਮਿੱਤਰ ਹੈ, ਉਹਨਾਂ ਨੇ ਵੀ ਕਿਹਾ ਵੀ ਇੱਕ ਸਾਲ ਬੈਠੇ ਰਹੇ ਕਿਸਾਨ, ਅਸੀਂ ਕੁਛ ਕਿਹਾ ਨਹੀਂ। ਘੱਟ ਤਾਂ ਧਾਲੀਵਾਲ ਸਾਹਿਬ ਬੀਜੇਪੀ ਨੇ ਵੀ ਨਹੀਂ ਕੀਤੀ, ਉੱਥੇ ਉਹ ਲਵਾਤੀਆਂ ਮੇਖਾਂ ਲਵਾਤੀਆਂ ਸੜਕਾਂ 'ਤੇ, ਉਹ ਬੁਛਾਰ ਕੀਤੀ ਗਈ ਪਾਣੀ ਦੀ, ਔਰ ਆਲੇ ਦੁਆਲੇ ਉਹਨਾਂ ਨੂੰ ਕੋਰਡਨ ਆਫ ਕੀਤਾ ਗਿਆ, ਘਿਰਾਓ ਕੀਤਾ ਗਿਆ ਤਾਂ ਕਿ ਬਾਹਰ ਨਾ ਜਾ ਸਕਣ, ਇਹ ਅੰਦਰ ਨਾ ਜਾ ਸਕਣ, ਰੋਟੀ ਪਾਣੀ ਉਹਨਾਂ ਨੂੰ ਨਾ ਪਹੁੰਚ ਸਕੇ। ਪਰ ਉਹ ਦਲੇਰ ਸੀਗੇ, ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ, ਕਿਸਾਨ ਏਕਤਾ ਦੀ ਬੜੀ ਵੱਡੀ ਤਾਕਤ ਸੀ, ਤਾਂ ਇਸ ਕਰਕੇ ਉਹ ਆਪਣੀ ਜਿਹੜੀ ਗੱਲ ਹੈ ਉਹ ਮਨਾਉਣ 'ਚ ਕਾਮਯਾਬ ਹੋਏ। ਪਰ ਗੱਲ ਤਾਂ ਅੱਜ ਵੀ ਨਹੀਂ ਮੰਨੀ ਪੂਰੀ ਤਰ੍ਹਾਂ, ਪਰ ਅੱਜ ਵੀ ਗੱਲ ਪੂਰੀ ਤਰ੍ਹਾਂ ਮੰਨੀ ਨਹੀਂ। ਔਰ ਅਖੀਰ ਵਿੱਚ ਜਦੋਂ ਮਜਬੂਰ ਹੋ ਗਏ ਤਾਂ ਮੰਤਰੀ ਜੀ ਨੇ ਕਿਹਾ ਵੀ ਥੋੜ੍ਹੇ ਜਿਹੇ ਲੋਕ ਮੇਰੇ ਤੋਂ ਜਿਹੜੇ ਸਹਿਮਤ ਨਹੀਂ ਹੈਗੇ ਸਾਡੇ ਨਾਲ, ਤਾਂ ਅਸੀਂ ਉਹਨਾਂ ਤੋਂ ਮਾਫ਼ੀ ਮੰਗਦੇ ਹਾਂ। ਔਰ ਇਹ ਜਿਹੀਆਂ ਗੱਲਾਂ ਜਿਹੜੀਆਂ ਨੇ ਇਹ ਕੁਰਾਹੇ ਪਾਉਂਦੀਆਂ ਨੇ, ਇਹ ਸਹਿਯੋਗ ਵਾਲੀ ਗੱਲ ਨਹੀਂ ਹੈ। ਸੋ ਇਸ ਕਰਕੇ ਇਹ ਆਪਸ 'ਚ ਜਿਹੜੀ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੀ ਬਜਾਏ ਨਾ ਕਿਸਾਨਾਂ ਦੀ ਹਮਦਰਦੀ ਕਰੋ। ਜੇ ਪੰਜਾਬ ਸਰਕਾਰ ਕਹਿੰਦੀ ਹੈ, ਜੇਕਰ ਪੰਜਾਬ ਹੈ ਕਿ ਸਾਨੂੰ ਸਾਡੇ ਡਿਮਾਂਡਸ ਦੇ ਮੁਤਾਬਕ ਸਾਨੂੰ ਫੰਡਸ ਭੇਜੋ ਤਾਂ ਕਿ ਅਸੀਂ ਕਿਸਾਨਾਂ ਨੂੰ ਕੋਆਪਰੇਟ ਕਰ ਸਕੀਏ, ਤਾਂ ਇਹ ਭੇਜ ਦੇਣੇ ਚਾਹੀਦੇ ਹੈ। ਤਾਂ ਕਿ ਥੈਂਕ ਯੂ, ਤੁਹਾਡਾ ਵਿਊ ਬਣਾ ਗਿਆ। ਫਿਰ ਆਵਾਂਗੇ ਇਸ ਮੁੱਦੇ 'ਤੇ, ਵੱਡਾ ਮੁੱਦਾ ਹੈ। ਬਾਕੀ ਮਹਿਮਾਨ ਵੀ ਅਜੇ ਉਡੀਕ ਕਰ ਰਿਹਾ। ਕਨਗਲ ਜੀ, ਇਸ ਮਾਮਲੇ 'ਤੇ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਕਿਸਾਨ ਆਗੂਆਂ ਦੀ ਗੱਲ ਵੀ ਸੁਣੀ ਹੈ, ਪੋਲੀਟੀਕਲ ਤੌਰ 'ਤੇ ਇੱਕ ਨਜ਼ਰੀਆ ਆਪੋ ਆਪਣਾ ਹੋ ਸਕਦਾ, ਉਸ ਨੂੰ ਵੀ ਸੁਣਿਆ ਗਿਆ। ਪਰ ਸਾਰਿਆਂ ਦੇ ਚੱਲਦਿਆਂ ਮੁੱਦਾ ਤਾਂ ਫਿਰ ਪੰਜਾਬ ਦੇ ਕਿ ਪੰਜਾਬ ਉਸ ਵੱਡੀ ਤ੍ਰਾਸਦੀ ਦਾ ਸਾਹਮਣਾ ਕਰ ਰਿਹਾ, ਕਿਹੋ ਜਿਹੀਆਂ ਪਰਿਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ। ਕਨਗਲ, ਕੀ ਕਹੋਗੇ? ਮੈਂ ਨਾ ਪਹਿਲਾਂ ਤਾਂ ਬੜਾ ਅਫਸੋਸ ਹੈ ਕਿ ਇੱਕ ਕਿਸਾਨ ਦੀ ਜਾਨ ਗਈ ਉਹਨੂੰ ਪ੍ਰੋਟੈਸਟ ਕਰਦੇ ਹੋਏ। ਇਹ ਜਿੰਨੀਆਂ ਮੇਰੇ ਸਿਆਸੀ ਮਿੱਤਰ ਨੇ ਉਹਨਾਂ ਵਾਸਤੇ ਮੇਰੀ ਇੱਕ ਬੇਨਤੀ ਹੈ ਕਿ ਜਿਹੜਾ ਮੈਂ ਬਿਆਨ ਦੇਣਾ, ਮੈਂ ਪੰਜਾਬੀ ਇੱਕ ਬਛਿੰਦੇ ਦੇ ਤੌਰ 'ਤੇ ਦੇਣਾ, ਨਾ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ, ਨਾ ਮੈਂ ਕਿਸੇ ਪਾਰਟੀ ਨਾਲ ਇਸ ਵੇਲੇ ਸਹਿਮਤੀ ਰੱਖ ਰਿਹਾ ਅਤੇ ਨਾ ਹੀ ਰੱਖਣੀ ਹੈ। ਮੈਂ ਇੱਕ ਐਜ ਏ ਸਿਟੀਜ਼ਨ ਇਹਨੂੰ ਗੱਲ ਨੂੰ ਦੇਖ ਰਿਹਾ। ਇਹਦੇ ਤਿੰਨ ਮੁੱਦੇ ਹੈ। ਪਹਿਲੀ ਗੱਲ ਹੈ, ਜਦੋਂ ਚੀਫ ਮਿਨਿਸਟਰ ਸਾਹਿਬ ਬਣ ਜਾਂਦੇ ਆ ਸਟੇਟ ਦੇ, ਉਹ ਪਾਰਟੀ ਤੋਂ ਅੱਡ ਹੋ ਜਾਂਦੇ ਆ, ਪਾਰਟੀ ਸੱਤਾ ਤੋਂ ਸਾਰੇ ਪੰਜਾਬੀਆਂ ਦੇ ਸੀਐਮ ਬਣਦੇ ਆ। ਉਹ ਜਦੋਂ ਵੀ ਗੱਲ ਕਰਨਗੇ ਆਪਣੇ ਪਾਰਟੀ ਦਾ ਜਿਹੜਾ ਸਟੈਂਡ ਜੋ ਮਰਜ਼ੀ ਹੋਵੇ, ਜਦੋਂ ਮੇਰੇ ਲੋਕਾਂ ਨੂੰ ਤਕਲੀਫ ਆਉਂਦੀ ਹੈ ਮੈਂ ਤਾਂ ਚਾਰੇ ਕੰਨੀਆਂ ਅੱਡ ਕੇ ਜਾਊਂਗਾ, ਕਟੋਰੇ ਲੈ ਕੇ ਵੀ ਜਾਊਂਗਾ, ਸਾਰੀ ਜਗ੍ਹਾ ਜਾਊਂਗਾ ਵੀ ਮੇਰੀ ਮਦਦ ਕਰੋ। ਉਸ ਤੋਂ ਉਲਟਾ ਜਿਹੜੀ ਬੀਜੇਪੀ ਹੈ ਉਹ ਵੇਟ ਕਰ ਰਹੀ ਹੈ ਸੀਐਮ ਦੇ ਆਉਣ ਦੀ, ਤੇ ਉਹਨਾਂ ਨੂੰ ਚਾਹੀਦਾ ਕਿ ਜੇ ਇਹ ਨਹੀਂ ਤੁਹਾਡੇ ਕੋਲ ਮੰਗ ਕਰ ਰਹੇ ਤੇ ਤੁਸੀਂ ਆ ਕੇ ਆਪ ਹੀ ਪੀਐਮ, ਇੰਨਾ ਜ਼ਿਆਦਾ ਤੁਹਾਡੀ ਬਾਰਡਰ ਸਟੇਟ ਹੈ, ਹੋਮ ਮਿਨਿਸਟਰ, ਡਿਫੈਂਸ ਮਿਨਿਸਟਰ, ਪੀਐਮ ਸਾਹਿਬ ਖੁਦ ਇਹਦਾ ਹਵਾਈ ਜਾਇਜ਼ਾ ਦੌਰਾ ਕਰਦੇ, ਇਹਦਾ ਜਾਇਜ਼ਾ ਲੈਂਦੇ ਤੇ ਆਪਣੇ ਆਪ ਸੂਓ ਮੋਟੋ ਇਹਨਾਂ ਨੂੰ ਪੈਸੇ ਭੇਜਦੇ।
ਜਿਹੜਾ ਗੱਲ ਜਸਤੇਜ ਜੀ ਨੇ ਆਖੀ ਹੈ ਉਹ ਪ੍ਰੋਸੀਜਰਲ ਹੈ। ਅੱਗੇ ਤੋਂ ਇੱਕ ਧਾਲੀਵਾਲ ਸਾਹਿਬ ਨੂੰ ਵੀ ਗੁਜ਼ਾਰਿਸ਼ ਹੈ ਤੇ ਜਸਦੇਵ ਜੀ ਨੂੰ ਵੀ ਇੱਕ ਚਿੱਠੀ ਲਿਖਾ ਲਓ ਵੀ ਇੱਕ ਸੀਐਮ ਬੜਾ ਜ਼ਿੰਮੇਵਾਰ ਅਹੁਦਾ ਹੁੰਦਾ ਸਟੇਟ ਦਾ, ਉਹਨੇ ਸਟੇਟ 'ਚ ਜੇ ਫਲੱਡ ਆਇਆ ਤਾਂ ਉਹਨੇ ਇਮੀਡੀਏਟ ਰਿਲੀਫ ਪਹੁੰਚਾਉਣੀ ਹੈ, ਉਹਨੂੰ ਚਿੱਠੀਆਂ ਦੀ ਜ਼ਰੂਰਤ ਨਹੀਂ ਚਾਹੀਦੀ। ਉਹਦਾ ਇੱਕ ਬਣ ਜਾਣਾ ਚਾਹੀਦਾ SOP ਵੀ ਭਾਈ ਜੇ ਤੂੰ ਇਹ 216 ਚੋਂ 50 ਕਰੋੜ ਇੱਕਦਮ ਇਸਤੇਮਾਲ ਕਰਨਾ, ਸਾਨੂੰ ਬਾਅਦ 'ਚ ਸੈਂਕਸ਼ਨ ਲੈ ਲਈ ਐਕਸ ਪੋਸਟ ਫੈਕਟੋ ਤੂੰ ਇਸਤੇਮਾਲ ਕਰ ਸਕਦਾ, ਉਹਦੀ ਕਿਸੇ ਨੇ ਬਾਂਹ ਨਹੀਂ ਫੜਨੀ, ਇਹ ਜੇ ਪ੍ਰੋਸੀਜਰ ਨੂੰ ਚੇਂਜ ਕਰਨਾ ਤਾਂ ਕਰ ਲੈਣ ਜੀ। ਦੂਸਰੀ ਗੱਲ ਮੈਂ ਗੱਲਾਂ ਕਰਾਂਗਾ ਜਿਹੜੀਆਂ ਕਿਸਾਨ ਆਗੂਆਂ ਨੂੰ, ਪਹਿਲੀ ਗੱਲ ਆਪਣੀ ਜਿਹੜੀ ਆਜ਼ਾਦੀ ਤੋਂ ਬਾਅਦ ਦੀ ਪੁਲਿਸ ਹੈ ਇਹਨਾਂ ਦੀ ਟ੍ਰੇਨਿੰਗ ਆਜ਼ਾਦੀ ਤੋਂ ਪਹਿਲਾਂ ਵਾਲੀ ਪੁਲਿਸ ਵਾਲੀ, ਇਹ ਤੁਸੀਂ ਇਹਨਾਂ ਦੇ ਪੜ੍ਹ ਲਓ ਜਾ ਕੇ ਮੈਨੂਅਲ ਫਿਲੌਰ ਵਾਲੇ, ਕਿਉਂਕਿ ਮਾਨ ਸਾਹਿਬ ਖੁਦ ਹੋਮ ਮਿਨਿਸਟਰ ਨੇ, ਮੇਰਾ ਖਿਆਲ ਅਜੇ ਉਹ ਸਾਲ ਕੁ ਹੋਇਆ, ਉਹਨਾਂ ਨੂੰ ਚਾਹੀਦਾ ਵੀ ਜਿਹੜੀ ਉਹਨਾਂ ਦੀ ਸੋਚ ਹੈ ਕਿ ਆਮ ਬੰਦੇ ਨੂੰ ਕੋਈ ਡਾਂਗ ਨਾ ਮਾਰੀ ਜਾਵੇ, ਟੀਚਰ ਨੂੰ ਡਾਂਗ ਨਾ ਮਾਰੀ ਜਾਵੇ, ਕਿਸੇ ਨੂੰ ਮਾਰਿਆ ਨਾ ਜਾਵੇ, ਤੋ ਇਹ ਉਹਨਾਂ ਦੇ ਜਿਹੜੇ ਥਾਣੇਦਾਰ ਨੇ ਜਿਹੜੇ ਥੱਲੇ ਨੇ ਉਹਨਾਂ ਦੇ ਇਹਨਾਂ ਨੂੰ ਡਿਸਟ੍ਰਿਕਟ ਲੈਵਲ ਤੇ ਜਾ ਕੇ ਕਲਾਸਾਂ ਲੈਣੀਆਂ ਚਾਹੀਦੀਆਂ ਵੀ ਹਿਊਮਨ ਅਪਰੋਚ ਹੈ, ਡੀ ਫੋਰ ਡੈਮੋਕ੍ਰੇਸੀ, ਡੀ ਫੋਰ ਡਾਇਲੋਗ ਐਂਡ ਨਾਟ ਡੀ ਫੋਰ ਡੰਡਾ। ਇਹ ਜਦੋਂ ਤੱਕ ਤੁਸੀਂ ਆਉਂਦੇ ਨਹੀਂ, ਇਹ ਇਹਨਾਂ ਦੇ ਇਰਾਦੇ ਅੱਛੇ ਹੋ ਸਕਦੇ ਆ ਬਦਲਾਵ ਦੇ, ਪਰ ਇਹਨਾਂ ਨੂੰ ਚਾਹੀਦਾ ਵੀ ਉਹ ਟਰਾਂਸਲੇਟ ਹੋਣ ਗਰਾਊਂਡ ਦੇ ਵਿੱਚ, ਮਤਲਬ ਹੀ ਨਹੀਂ ਕਿਸੇ ਇੱਕ ਸਿਟੀਜ਼ਨ ਦੇ ਉੱਤੇ ਡੰਡਾ ਚਲਾਉਣ ਦਾ। ਮੈਨੂੰ ਦੱਸੋ ਆਪਣੀ ਜਿਹੜੇ ਫਾਦਰ ਆਫ ਨੇਸ਼ਨ ਆ ਉਹਨੇ ਧਰਨੇ ਲਾਏ, ਇਹ ਜਿਹੜੀ ਖੁਦ ਪਾਰਟੀ ਹੈ ਇਹ ਧਰਨਿਆਂ 'ਚ ਉਪਜੀ ਹੈ, ਇਹਨਾਂ ਨੇ ਇਹਨਾਂ ਜੇ ਅੱਜ ਅਸੀਂ ਹਾਕਮ ਤੌਰ ਤੇ ਬੈਠੇ ਹਾਂ ਸਾਨੂੰ ਪਤਾ ਬੜਾ ਬੜਾ ਹਿਊਮਨ ਅਪਰੋਚ, ਦੇਖੋ ਕੀ ਕਰਨਗੇ ਲੋਕ, ਕਿਤੇ ਚਲ ਜਾਣਗੇ ਟਰੈਕਟਰ ਭਜਾ ਕੇ ਕਿਤੇ, ਉੱਥੇ ਉਹਨਾਂ ਨਾਲ ਗੱਲ ਕਰੋ। ਦੇਖੋ ਇਹ ਜਿਹੜੀ ਜਿਹੜਾ ਤੰਗ ਹੋਣਾ ਨਾ, ਤੁਸੀਂ ਵੀ ਤੰਗ ਕਰਦੇ ਸੀ ਲੋਕਾਂ ਨੂੰ, ਇਹਦਾ ਮਤਲਬ ਤੁਸੀਂ ਤੰਗ ਕਰਦੇ ਸੀ ਜੇ ਤੰਗ ਹੋ ਰਹੇ ਹੋ ਇਸ ਵੇਲੇ, ਉਦੋਂ ਤੁਹਾਡੀਆਂ ਡਿਮਾਂਡ ਜਾਇਜ਼ ਸੀ, ਉਹਨਾਂ ਦੀਆਂ ਜਾਇਜ਼ ਨਹੀਂ ਹੈ। ਇਹ ਗੱਲ ਤਾਂ ਟੇਬਲ ਤੇ ਹੀ ਹੋਣੀ ਹੈ, ਗੱਲਬਾਤ ਨਾਲ ਹੀ ਹੋਣੀ ਹੈ, ਜਦੋਂ ਕਿਸਾਨਾਂ ਦੇ ਤੁਸੀਂ ਬੰਦੇ ਫੜ ਲੈਂਦੇ ਹੋ। ਹਾਂਜੀ ਜੀ, ਥੈਂਕ ਯੂ। ਉਹਨਾਂ ਦਾ ਮੁੱਦਾ ਜੀ, ਹੁਣ ਮੈਂ ਚਾਹੁੰਦਾ ਕਿ ਬਦਲਾਵ ਆਵੇ ਟ੍ਰੇਨਿੰਗ 'ਚ, ਪੁਲਿਸ ਕੁੱਟੇ ਨਾ ਲੋਕਾਂ ਨੂੰ, ਤੇ ਇਹ ਨਸੀਹਤ ਜਿਹੜੀ ਹੈ ਮੇਰੀ, ਜਿਹੜੀ ਗੁਜ਼ਾਰਿਸ਼ ਹੈ, ਰਿਕੁਐਸਟ ਹੈ, ਉਹ ਜਸਤੇਜ ਜੀ ਆਪਣੇ ਸਟੇਟ ਵਾਲਿਆਂ ਨੂੰ ਦੱਸਣ ਵੀ ਭਾਈ ਨਾ ਟੀਚਰ ਕੁੱਟੇ ਜਾਣ, ਨਾ ਕੋਈ ਬੇਰੁਜ਼ਗਾਰ ਕੁੱਟਿਆ ਜਾਵੇ, ਨਾ ਕਿਸਾਨ ਕੁੱਟੇ ਜਾਣ, ਤੇ ਕਿਸਾਨਾਂ ਨੂੰ ਧਰਨੇ ਦਾ ਪੂਰਾ ਹੱਕ ਹੈ, ਉਹ ਆਪਣੀ ਗੱਲ ਕਰਨ, ਉਹ ਜਿੱਥੇ ਵੀ ਬਿਲਕੁਲ। ਥੈਂਕ ਯੂ ਕਰਨਲ ਸਾਹਿਬ, ਫਿਰ ਆਉਂਦੇ ਆਪਾਂ ਇਸੇ ਮੁੱਦੇ ਤੇ। ਜਸਤੇਜ ਜੀ, ਮੈਂ ਤੁਹਾਡੇ ਤੋਂ ਜਵਾਬ ਲੈਣਾ, ਆਪਾਂ ਕਿਸਾਨ ਆਗੂ ਮਹਿਮਾ ਵੀ ਆਪਣੇ ਨਾਲ ਬਣੇ ਆ, ਇਕੱਠਿਆਂ ਦੀ ਆਪਾਂ ਗੱਲ ਸੁਣ ਲਈਏ ਤਾਂ ਸ਼ਾਇਦ ਤੁਹਾਡੇ ਲਈ ਜਵਾਬ ਦੇਣਾ ਵੀ ਸੌਖਾ ਰਹੇਗਾ। ਮਹਿਮਾ ਜੀ, ਆਵਾਜ਼ ਸੁਣ ਰਹੇ ਹੋ? ਹਾਂਜੀ ਹਾਂਜੀ। ਮਹਿਮਾ ਜੀ, ਇਸ ਮੁੱਦੇ ਤੇ ਦੇਖੋ ਮਹਿਮਾਨਾਂ ਦਾ ਆਪਣਾ ਆਪਣਾ ਨਜ਼ਰੀਆ ਜ਼ਰੂਰ ਹੈ, ਪਰ ਇੱਕ ਸਵਾਲ ਜ਼ਰੂਰ ਹੈ ਕਿ ਕੇਂਦਰ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਉਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਉਂਦਾ ਤਾਂ ਸਥਿਤੀ ਨਾ ਬਣਦੀ, ਜਦੋਂ ਕਿ ਪੰਜਾਬ ਸਰਕਾਰ ਦਾ ਕਹਿਣਾ ਕਿ ਜੋ ਕੁਝ ਵਾਪਰਿਆ ਉਹਦੇ ਲਈ ਤਾਂ ਮੰਦਭਾਗਾ ਹੈ ਹੀ ਹੈ, ਪਰ ਇਹ ਵੱਡੀ ਤੌਰ 'ਤੇ ਜੋ ਮੁਸ਼ਕਲਾਂ ਆ ਰਹੀਆਂ ਉਡੀਚੇ ਖੜ੍ਹੇ ਹੋ ਰਿਹਾ ਉਡੀਕਿਆਂ ਦੇ ਲਈ, ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਖੁੱਲ੍ਹਦਿਲੀ ਦੇ ਨਾਲ ਪੰਜਾਬ ਦੀ ਬਾਂਹ ਫੜੇ ਤਾਂ ਮਸਲੇ ਹੱਲ ਹੋ ਸਕਦੇ ਹੈ। ਕਿਸਾਨ ਆਗੂ ਦੇ ਤੌਰ 'ਤੇ ਤੁਹਾਡਾ ਬੜਾ ਤਜਰਬਾ ਹੈ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ, ਕਿਉਂ ਪ੍ਰਸਥਿਤੀਆਂ ਬਣੀਆਂ, ਕੇਂਦਰ ਹੈ ਜਾਂ ਪੰਜਾਬ ਹੈ? ਵੇਖੋ ਜੀ, ਸਾਡਾ ਜਿਹੜਾ ਤਜਰਬਾ ਉਹਦੇ 'ਚ ਦੋਵੇਂ ਸਰਕਾਰਾਂ ਹੀ ਜ਼ਿੰਮੇਵਾਰ ਨੇ, ਕਿਉਂਕਿ ਜਿਹੜੀ ਪੰਜਾਬ ਸਰਕਾਰ ਇਹ ਕਹਿ ਰਹੇ ਨੇ ਸਾਡੇ ਕੋਲ ਫੰਡ ਹੈ ਹੀ ਨਹੀਂ, ਦੂਜੇ ਪਾਸੇ ਰੋਜ਼ ਛੱਤੀਸਗੜ੍ਹ ਵਿਧਾਨ ਜਾਂਦਾ ਜਾਂ ਹੋਰ ਥਾਂ ਤੇ ਜਾਂਦਾ, ਤੁਸੀਂ ਜੇ ਪੰਜਾਬ ਦੇ ਵਿੱਚ ਉਤਰੋ ਜਿਸੇ ਵੀ ਸੜਕ ਤੇ ਜਾਓ, ਜਿਸ ਵੀ ਸ਼ਹਿਰ ਤੇ ਜਾਓ, ਉੱਥੇ ਭਗਵੰਤ ਮਾਨ ਸਾਹਿਬ ਦੇ ਬੋਰਡ ਲੱਗੇ ਹੋਏ ਨੇ, ਹਰ ਚੈਨਲ ਦੇ ਉੱਤੇ ਐਡਵਰਟਾਈਜ਼ਮੈਂਟ, ਹਰ ਫੇਸਬੁੱਕ ਪੇਜ 'ਤੇ ਇਹਨਾਂ ਦੀ ਐਡਵਰਟਾਈਜ਼ਮੈਂਟ। ਦਸੰਬਰ ਦੇ ਵਿੱਚ ਇਹਨਾਂ ਦਾ ਡਾਟਾ ਇਹ ਸੀ ਕਿ ਲਗਭਗ 16,000 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦਾ ਖਰਚਾ ਹੈ, ਤਾਂ ਹੁਣ ਜਿਹੜਾ ਉਦੋਂ ਬਾਅਦ 6-7 ਮਹੀਨੇ ਹੋਰ ਬੀਤ ਗਏ ਨੇ, ਤਾਂ ਤੁਸੀਂ ਵੇਖ ਲਓ ਵੀ ਲਗਭਗ 5-6,000 ਕਰੋੜ ਦੇ ਕਰੀਬ ਇਹਨਾਂ ਦੀ ਜਿਹੜੀ ਖਰਚਾ ਹੈ ਪੰਜਾਬ ਸਰਕਾਰ ਦਾ, ਉਹ ਐਡਵਰਟਾਈਜ਼ਮੈਂਟ ਤੇ ਆ, ਸਿਰਫ ਇਹੀ ਲੋਕਾਂ ਨੂੰ ਮੂੰਹ ਵਿਖਾਉਣ ਵਾਸਤੇ ਕਿ ਆਹ ਭਗਵੰਤ ਮਾਨ ਹੈ ਤੇ ਇਹਨੇ ਆਹ ਵਾਅਦੇ ਕੀਤੇ ਸੀ, ਪੂਰਾ ਕੋਈ ਵੀ ਨੀ ਕੀਤਾ, ਉਹ ਸਾਰੇ ਜਿਤਾਉਣਾ ਚਾਹੁੰਦੇ ਨੇ ਲੋਕਾਂ ਨੂੰ, ਪਰ ਕਿਸਾਨਾਂ ਨੂੰ ਦੇਣ ਲਈ ਕਹਿੰਦੇ ਸਾਡੇ ਕੋਲ ਹੈ ਨੀ ਗਾ। ਦੂਜੇ ਪਾਸੇ ਜਿਹੜੇ ਆਪਣੇ ਭਾਜਪਾ ਸਰਕਾਰ ਵਾਲੇ ਸਾਡੇ ਕੁਲਦੀਪ ਸਿੰਘ ਵੀਰ ਜੀ ਨੇ, ਇਹ ਜਿਹੜੇ ਨੇ ਇਹਨਾਂ ਦੀ ਜਿਹੜੀ ਸਰਕਾਰ ਹੈ ਕੇਂਦਰ ਸਰਕਾਰ, ਉਹਨੇ ਜਦ ਦਾ ਪੂਰਾ ਮਾਫ਼ ਕਰਨਾ ਹੁੰਦਾ ਹੈ 12,00,000 ਕਰੋੜ ਰੁਪਈਆ ਦੇ ਦਿੱਤਾ ਜਾਂਦਾ ਕਾਰਪੋਰੇਟਾਂ ਨੂੰ, ਤੇ ਉਹਨੂੰ ਫਿਰ ਮਾਫ਼ ਕਰ ਦਿੱਤਾ ਜਾਂਦਾ ਹੈ, ਉਦੋਂ ਉੱਥੇ ਕੋਈ ਫਾਰਮੈਲਿਟੀ ਦੀ ਲੋੜ ਨੀ, ਕੋਈ ਕਿਸੇ ਚੀਜ਼ ਦੀ ਲੋੜ ਨੀ, ਉਹ ਸਿੱਧਾ ਚਲੋ ਜੀ ਮਾਫ਼ ਕਰਤਾ, ਇਹ ਜੀ ਦੇ ਹੀ ਨੀ ਸਕਦੇ। ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਅਡਾਨੀ ਔਰ ਅਬਾਨੀ ਜਾਂ ਕਾਰਪੋਰੇਟ ਘਰ ਆ ਕੋਈ ਵੀ,
और जेड़ा आपका बिजनेस करता ना कि देश नहीं कोई देश से कोई बिजनेस करता जिस्सा पाता पर जेड़े असी है किसान हैं असी किसानी किता करते हैं असी देश के अन्न पड़ा पंजाब ने 60% केंद्र का अन्न पड़ार पड़िया इस बार तुम्हें पता होना चाहिए कि जी कणक है वो जो शॉर्टेज थी पूरे भारत के सीधी पंजाब सीधी ट्रेना भरीज के पूरे देश के दे गई है तो पूरे देश में जरा कणक पैदा करके देने वाला सूबा है वह जो हड़ आ रहे हैं तो योजना गल् करना गलत बयानबाजी है और असं समझते हैं कि जरा राह पे हुए ने जी दो सरकार जोड़ा माहौल बनया हुआ कल का ज परसों का ज लगातार पंजाब का बनाया जा रहा है सानू लगता है कि जिवें जिहड़ा अगे कदी कहिंदे वी आ पाकिस्तान पंजाब भारत का दुश्मन है कदी कहिंदे वी चाइना भारत का दुश्मन है पर जिहड़े कारपोरेट वाले ने जिहड़े जिन्हां नूं लखां रुपया लटाया जांदा जिन्हां नूं देश वेच दित्ता गया जिन्हां नूं सारे हवाई अड्डे वेच दित्ते गए ट्रेनां वेच दित्तियां गईआं ने तुसीं इह वेखो कि साडा जिहड़ा रुपया उह पिछले साल 55 रुपये ते 1 डालर सीता निर्मला रमण है जी वित्त मंत्री बोलती है कि रुपया नहीं डाउन होया डालर जरा मजबूत होया टाइम जरा 82 रुपये एक मिनट जी 82 रुपये पहुंच गया है यानी जरा 52-55 27-82 रुपये बनते हैं यानी 50% जरा सा रुपया होर डाउन गया चला है यानी 50% सा पूरे का पूरा देश डाउन गया चला है मुद्दे बहुत वड्डे आ जिस मुद्दे का जिक्र कर रहे हैं मेरी बेनती आप उस मुद्दे से ही एक तो गल करते हैं तो उस मुद्दे का कोई ना कोई जवाबदेही भी होंगी है मैं उस मुद्दे संबंधित एक संखेप से सवाल दुश्मन मन लिया और असि दस देना चाहते हैं कि सुखबीर बादल ने जो बरगाड़ी के किसानों से गोली चलाई है तो दो किसान शहीद किए थी और हाले तक कितने भी सियासी जमीन नहीं मिल रही आप वाले भी बीजेपी वाले भी नोट कर रहे हैं थैंक यू मेहमान जी थोड़ी गल आ गई आप बाकी मेहमानों की राय भी ले लीए बहुत मेहरबानी जिते जी सीधे तौर पर सवाल थोड़े वाल जरा धारीवाल साहब ने अपने तौर पर गल कही कही है कि केंद्र की भूमिका की गल तुसी उहदे जवाब ही दिते है दूजे पासे सवाल है कर्नल गिल उन्होंने भी कहा कि भी देश से इस वेले स्थिति नूं बदलन की लोड़ है बदलाव तो आएगा डंडा तंत्र नाल नहीं जे अपने हेठले प्रशासन नूं भी सीध दिती जाए क्योंकि मुख्यमंत्री नाल गृह मंत्री भी ने किसान आगुओं का कहना है कि सानू जिस तरीके नाल दबाया जा कुचलिया जा रहा है वो नीति सही नहीं है डायलाग का रास्ता अपना के इस मसले का हल होना चाहिए सी जी जसतेज जी मैं पहला एक गल क्लैरीफाई कर देना देखो जिवें मैं पहला कहा कि मैं कोई इत्थे जस्टिफाई करन नहीं आया कोई भी एक्शन भावें मतलब सही है गलत है मैं इत्थे कुछ नहीं मैं इत्थे कोई जस्टिफिकेशन नहीं देनी जी जी बट जिहड़ा 16,000 करोड़ की एडवरटाइजमेंट की गल है वो मतलब एक प्रॉपर ठीक नहीं है क्योंकि जिहड़ा पंजाब सरकार का बजट है बजट ही एडवरटाइजमेंट का 700 करोड़ के आसपास है सो बट मैं उदे उपर नहीं जाना चाहता मेरी मेरी रिक्वेस्ट है कि ये कि आप मुद्दे ते ही बहस रखी जाए ज्यादा सार्थक गल हो सकती है सो जिहड़ी मेरे जिहड़े ओपोजिशन पार्टीज ने गल्लां कीतियां मैं वो भी रिपीट नहीं करूंगा क्योंकि मैं ऑलरेडी क्लैरीफाई कर चुका है कि स्टेट डिजास्टर रिलीफ फंड किवें काम करता है पर देखो या तो होवे कि पंजाब सरकार ने भगवंत सिंह मान होना ने कोई मीटिंग ना की होवे किसानां दे नाल फिर भी मैं चलो इन्हां दी गल मान लैंदा बट शासित प्रदेश किसानां जान दो किसान जिन्होंने उत्थे शासित प्रदेश वाले जान दे क्यों किसानां दे लाठीचार्ज किया वह भी जाके घर जाके कर रहे हो मैमा साहब मैं उही कह रहे कि भी देखो किसानी मुद्दा इन्ना मैं कह कि पेचीदा है एंड इन्ना संघर्ष नाल भरिया होया भी है नाल दे नाल एंड इन्ना सेंसिटिव मुद्दा है कि शायद जे तुसी कदे मैनू परसनली मिलोगे तो हो सकदा मैं एक पब्लिक प्लेटफॉर्म नू ओनू ना मानते हुए थोड़े नाल बहुत गल्लां सांझियां करा
हो सकता दिल की गल्ला करा तुसी अपने दिल की गल्ला करोगे ठीक है ना, बट कुछ जेड़ा लॉ एंड ऑर्डर की सिचुएशन है कई बारी स्थिति यहोजी आती है कि वह मार्च तुसी अपने वालों पीसफुल कढ़ोगे हुण उहदा जेड़ा असर है लोगों के उपर वो की जाएगा उहदी एप्रीहेंशनस हुंदी है कई एक्शन एप्रीहेंशन लै ले गए होंगे। देखो जी लोगों ने एप्रीहेंशन बना के तुम किसानों से जबर ना करो, जो असी किसान असी अंदोलन लड़िया असी जो अन्न पैदा करके दिने ना किसानों सब्जियां दुध दही केड़ी शाय असी शहरों के नहीं भेजेगा लोगों। बिल्कुल मैं मानता मैमा साहब बिल्कुल कोई कोई गुंजाइश नहीं कोई शक नहीं स्टोर कर लेंगे तो वह रेट 300 पाउंड की जिम्मेवार सरकार नहीं मेरी बेनती है मेरी बेनती है देखो जे तो जा भगवंत सिंह संविधान अनुसार तुम दसो भी जे संविधान अनुसार तुम्हारी सरकार बनी हुई है संविधान जवाब ले गया जवाब ले लिया कानून च आ गया ਆਪਾਂ ਜਵਾਬ ਲੈ ਲਈਏ ਸੰਖੇਪ ਜੀ ਜਸਦੇਵ ਜੀ ਮਹਿਮਾ ਜੀ ਦੇਖੋ ਮੈਂ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਭਗਵੰਤ ਸਿੰਘ ਮਾਨ ਹੋਣੀ ਵੀ ਬਿਲਕੁਲ ਇੱਕ ਕਿਸਾਨ ਦੇ ਬੱਚੇ ਹੈਗੇ ਆ ਠੀਕ ਹੈ ਉਹ ਕਿਸਾਨ ਕਿਸਾਨ ਨਹੀਂ ਘਰੋਂ ਹੀ ਆਏ ਹੋਏ ਹੈ ਐਂਡ ਉਹ ਸੈਂਸਿਟਿਵ ਵੀ ਹੈਗੇ ਹਰ ਮੁੱਦੇ ਨੂੰ ਲੈ ਕੇ ਜੇ ਅੱਜ ਸੈਂਸਿਟਿਵ ਨਾ ਹੁੰਦੇ ਤਾਂ ਜਿਹੜੀ ਗੰਨੇ ਦੀ ਪੇਮੈਂਟਾਂ ਹੈਗੀਆਂ ਜਿਹੜੀਆਂ ਇੰਨੇ ਸਾਲਾਂ ਤੋਂ ਰੁਕੀਆਂ ਹੋਈਆਂ ਸੀਗੀਆਂ ਕੀ ਉਹ ਪੂਰੀ ਹੁੰਦੀ ਜੇ ਉਹ ਸੈਂਸਿਟਿਵ ਨਾ ਹੁੰਦੇ ਨਾ ਸਿਰਫ ਉਹ ਪੂਰੀ ਹੋਈ ਹੈ ਅੱਜ ਪੂਰੇ ਦੇਸ਼ ਦੇ ਵਿੱਚ ਜੋ ਗੰਨੇ ਦਾ ਭਾਅ ਹੈ ਉਹ ਸਭ ਤੋਂ ਵੱਧ ਦਿੱਤਾ ਜਾ ਰਿਹਾ ਹੈ। ਜੀ ਮੈਂ ਆਈ ਐਮ ਸੌਰੀ ਵਿੱਚੋਂ ਚੁੱਕਣ ਲੱਗਿਆ ਇੱਕ ਸਵਾਲ ਮੈਂ ਜ਼ਰੂਰ ਲੈਣਾ ਚਾਹਾਂਗਾ ਮੁੱਦਿਆਂ ਦੀ ਗੱਲ ਬਿਲਕੁਲ ਵਾਜੇ ਤੁਸੀਂ ਫਰਮਾ ਰਹੇ ਹੋ ਜੋ ਸਥਿਤੀ ਹੈ ਇਸ ਵੇਲੇ ਬਣੀ ਹੈ ਕਿ ਹੁਣ ਵੀ ਇਹ ਸਥਿਤੀ ਨੂੰ ਸੰਭਾਲਣ ਲਈ ਕਿਸਾਨਾਂ ਨਾਲ ਡਾਇਲਾਗ ਕਰਕੇ ਕੋਈ ਨਾ ਕੋਈ ਮਸਲੇ ਦਾ ਹੱਲ ਲੱਭਣ ਦੀ ਸੰਭਾਵਨਾ ਬਣ ਸਕਦੀ ਹੈ ਕਿ ਨਹੀਂ ਬਣ ਸਕਦੀ ਇਸ ਮੁੱਦੇ 'ਤੇ ਸੰਖੇਪ ਵਿੱਚ ਸਵਾਲ ਮੈਂ ਬਾਕੀ ਮਹਿਮਾਨਾਂ ਤੋਂ ਵੀ ਰਹਿ ਲਵਾਂ। ਨਹੀਂ ਸਿੱਧੂ ਸਾਹਿਬ ਮੈਂ ਤਾਂ ਕਹਿ ਰਿਹਾ ਡਾਇਲੋਗ ਤਾਂ ਪਹਿਲਾਂ ਵੀ ਹੋਇਆ ਹੈ ਅੱਜ ਤੋਂ 3 ਦਿਨ ਪਹਿਲਾਂ ਵੀ ਮੀਟਿੰਗ ਹੋਈ ਹੈ ਉਹ ਮੀਟਿੰਗ ਦੇ ਵਿੱਚ ਹੀ ਗੱਲ ਕੀਤੀ ਗਈ ਹੈ ਵੀ 10 ਤੋਂ 15 ਹਜ਼ਾਰ ਵਧਾ ਕੇ ਜਿਹੜਾ ਕੰਪਨਸੇਸ਼ਨ ਦੇਣਾ ਉਹਦੇ ਵਾਸਤੇ ਵੀ ਸੈਂਕਸ਼ਨ ਮੰਗੀ ਗਈ ਹੈ ਬਕਾਇਦਾ ਭਗਵੰਤ ਸਿੰਘ ਮਾਨ ਹੋਣਾ ਨੇ ਉਹਨਾਂ ਨੇ ਲੈਟਰਾਂ ਵੀ ਲਿਖੀਆਂ ਪਰ ਮੈਂ ਇੱਥੇ ਇੱਕ ਸੈਂਸਿਟੀਵਿਟੀ ਦੀ ਗੱਲ ਕਰ ਰਿਹਾ ਕਿ ਜੇ ਸੰਵੇਦਨਸ਼ੀਲਤਾ ਨਾ ਹੁੰਦੀ ਮਾਨ ਸਾਹਿਬ ਦੇ ਵਿੱਚ ਤੇ ਕੀ ਗੰਨੇ ਦਾ ਭਾਅ ਵਧਾਇਆ ਜਾਂਦਾ ਕਿ ਇੰਨੇ ਸਾਲਾਂ ਤੋਂ ਜਿਹੜੀ ਨਹੀਂ ਬਸ 2 ਮਿੰਟ ਮੈਂ ਦੇਖੋ ਬਹੁਤ ਗੱਲਾਂ ਇੱਥੇ 2-3 ਗੱਲਾਂ ਮੈਂ ਕਲੀਅਰ ਕਰਨਾ ਚਾਹੁੰਦਾ ਗੰਨੇ ਦਾ ਰੇਟ ਸਿਰਫ ਪੂਰਾ ਦਿੱਤਾ ਹੀ ਨਹੀਂ ਗਿਆ ਵਧਾਇਆ ਵੀ ਗਿਆ ਇੱਕ ਮਿੰਟ ਬਸ 6 ਲੱਖ ਏਕੜ ਫਸਲ ਜਿਹੜੀ ਹੈ ਉਹ ਬਰਬਾਦ ਹੋ ਚੁੱਕੀ ਹੈ ਜਵਾਬ ਲੈ ਲਈਏ ਫਿਰ ਬਾਕੀ ਸਮਾਂ ਨਹੀਂ ਬਚੇਗਾ ਮਹਿਮਾ ਸਾਹਿਬ ਜੇ ਦੇਖੋ ਇੱਕ ਜਿਹੜਾ ਲੈਂਡ ਮੋਰਗੇਜ ਬੈਂਕ ਹੈ ਪੰਜਾਬ ਸਰਕਾਰ ਦਾ ਸਾਰਿਆਂ ਨੂੰ ਪਤਾ ਕਿ ਵੀ ਆਹ ਕਿਸਾਨ ਹਿਤੇਸ਼ੀ ਬੈਂਕ ਹੈ ਉਹ ਬੰਦ ਹੋਣ ਜਾ ਰਿਹਾ ਸੀਗਾ ਪਿਛਲੇ ਸਰਕਾਰਾਂ ਦੇ ਕਾਰਨਾਮਿਆਂ ਕਰਕੇ ਉਹਨੂੰ ਵੀ 1100 ਕਰੋੜ ਦਾ ਪੈਕੇਜ ਜੋ ਹੈ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ ਜੇ ਉਹਨਾਂ ਨੇ ਉਸ ਦਿਨ ਪਰਸੋਂ ਵੀ ਬੈਠ ਕੇ ਰਿਪੀਟ ਕੀਤਾ ਕਿ ਕਿਸਾਨੀ ਅੰਦੋਲਨ 'ਚ ਜਿਹੜੇ ਕਿਸਾਨ ਮਾਰੇ ਗਏ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੇ ਜੌਬਸ ਵੀ ਦੇਣੀ ਹੈ ਇਹ ਵੀ ਗੱਲਾਂ ਹੋਈਆਂ ਮਿਰਚੀ ਦੇ ਕਿਸਾਨ ਮਿਰਚੀ ਦੀ ਜਿਹੜੇ ਫਸਲ ਉਗਾਉਂਦੇ ਆ ਉਹਨਾਂ ਵਾਸਤੇ ਵੀ ਉਪਰਾਲੇ ਕੀਤੇ थैंक यू तालीपाल साहब समा भी बड़ा सीमित है मैं जवाब जरूर चाहूँगा जसदेव जी कहे कि इस मसले का हल करने के लिए सरकार पहला भी डायलॉग कर सकती सी कीते है तो हूँ भी इस मुद्दे से करने के लिए तैयार है असं नहीं चाहते टकराव की स्थिति बने तालीवाल साहब देखो मैं जिहड़ा हैगा आम आदमी पार्टी तो कोई तवक्को नहीं रखता क्योंकि इन्होंने हम तो जिहड़े भी काम है ना वह गेच है कर देंगे हो जाएंगे
ਪਹਿਲਾਂ ਵਾਲੇ ਮੋਦੀ ਜੀ ਨੂੰ ਪੁੱਛੋ ਜਾ ਕੇ ਧਾਲੀਵਾਲ ਸਾਹਿਬ ਗੇ ਗੇ ਕੀ 2 ਕਰੋੜ ਨੌਕਰੀਆਂ ਦੇਣ ਨੂੰ ਫਿਰਦੇ ਸੀਗੇ ਸਵਾਮੀਨਾਥਨ ਰਿਪੋਰਟ ਲਾਗੂ ਕਰਤੀ ਤੁਸੀਂ ਕਿਸਾਨਾਂ ਦੀ ਡਬਲ ਇਨਕਮ ਕਰਤੀ ਤੁਸੀਂ ਤੁਸੀਂ ਮੈਨੂੰ ਇਹ ਦੱਸੋ ਕਿਸਾਨਾਂ ਨੂੰ ਸਾਲ ਸਾਲ ਉੱਥੇ ਬੈਠ ਕੇ ਉੱਥੇ ਭੁੱਖੇ ਬੈਠੇ ਰਹਿੰਦੇ ਸੀਗੇ ਉਹ ਸਗੋਂ ਆਪ ਖਾਂਦੇ ਨਹੀਂ ਸੀਗੇ ਉੱਥੇ ਲੋਕਲ ਲੋਕਲ ਜਨਤਾ ਨੂੰ ਵੀ ਖਵਾਉਂਦੇ ਸੀਗੇ ਵਿਚਾਰੇ ਤੇ ਉਸ ਤੋਂ ਬਾਅਦ ਵੀ ਤੇ ਤੁਸੀਂ ਤੁਸੀਂ ਅਕਾਲੀ ਦਲ ਮਿਲ ਕੇ ਅਕਾਲੀ ਦਲ ਦੇ ਨਾਲ ਮਿਲ ਕੇ ਪੰਜਾਬ ਯੂਨੀਵਰਸਿਟੀ ਕਬਜ਼ੇ 'ਚ ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਇੱਥੇ ਕ੍ਰਿਕਟ ਦੇ ਸਟੇਡੀਅਮ ਦੇ ਵਿੱਚ ਮੈਚ ਨਹੀਂ ਹੋਣ ਦੇ ਰਹੇ ਤੁਸੀਂ ਨੁਕਸਾਨ ਤੇ ਨੁਕਸਾਨ ਕਰਵਾ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਦੱਸੋ ਮੈਨੂੰ ਪਿਛਲੇ ਹਫ਼ਤੇ ਤੁਹਾਡੀ ਕਮੇਟੀ ਆਈ ਹੈ ਤੁਹਾਡੀ ਕਮੇਟੀ ਦੇ ਨਾਲ ਪੰਜਾਬ ਸਰਕਾਰ ਦੇ ਨੁਮਾਇੰਦੇ ਬੈਠੇ ਹੈ ਤੁਹਾਡੀ ਕਮੇਟੀ ਦੇ ਨਾਲ ਪੰਜਾਬ ਸਰਕਾਰ ਦੇ ਨੁਮਾਇੰਦੇ ਹਰ ਥਾਂ ਤੇ ਗਏ ਤੇ ਉਸ ਤੋਂ ਬਾਅਦ ਵੀ ਤੁਹਾਨੂੰ ਦਾਖਲ ਹੋ ਗਏ ਤੁਸੀਂ ਸ਼ੁਰੂ ਤੋਂ ਹੀ ਕੇਜਰੀਵਾਲ ਦੀ ਪੰਜਾਬ ਦੀ ਜਿੱਤ ਦੇ ਵਿੱਚ ਕਰ ਸਕਦੀ ਹੈ ਪਰ ਭਾਜਪਾ ਕਦੀ ਪੰਜਾਬ ਵਿਦੇਸ਼ੀ ਨਹੀਂ ਹੋ ਸਕਦੀ ਪੰਜਾਬ ਵਿਦੇਸ਼ੀ ਕਦੀ ਨਹੀਂ ਹੋਏਗੀ ਮਨੋਜ ਭਾਰਤੀ ਜੀ ਪੰਜਾਬੀਆਂ ਨੂੰ ਭੱਜਣ ਵਾਲੇ ਦੇ ਨਾਲ ਕੰਪੇਅਰ ਕਰ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਤੁਸੀਂ ਕੇਜਰੀਵਾਲ ਮੋਦੀ ਨੂੰ ਸਮਝਾਓ ਜਾ ਕੇ ਠੀਕ ਹੈ ਸਵਾਮੀਨਾਥਨ ਰਿਪੋਰਟ ਲਾਗੂ ਕਰਤੀ ਗੱਲਾਂ ਕਰਦੇ ਹੋ ਮਣੀਪੁਰ ਦਾ ਹਾਲ ਦੇਖ ਲਓ ਨੂੰਹ ਦਾ ਦੇਖ ਲਓ ਬਹੁਤ ਸਮੁਦਾਇਆਂ ਨੂੰ ਤੁਸੀਂ ਲੜਵਾਈ ਜਾਂਦੇ ਹੋ ਜਾਣ ਬੁੱਝ ਕੇ ਤੁਸੀਂ ਵਿਚਾਰੀ ਔਰਤਾਂ ਦਾ ਕੀ ਹਾਲ ਤੁਹਾਡੇ ਰਾਜ ਦੇ ਵਿੱਚ ਹੋ ਰਿਹਾ ਤੁਸੀਂ ਦੇਖ ਲਓ ਜਿੱਥੇ ਨੌਜਵਾਨੀ ਦੇ ਕਰਦੇ ਹੋ ਕਾਫੀ ਸਮਾਂ ਲੈ ਕੇ ਕਰ ਰਹੇ ਹੋ ਪੰਜਾਬ ਦੀ ਬੀਬੀਐਮਬੀ ਦੀ ਐਨਓਸੀ ਤੁਸੀਂ ਪਾਣੀ ਤੁਸੀਂ ਬੀਬ ਵਾਲੀਵਾਲ ਸਾਹਿਬ ਪੰਜਾਬ ਦੇ ਪਾਣੀਆਂ ਦੇ ਨਾਲ ਤੁਸੀਂ ਖੇਡ ਰਹੇ ਹੋ ਨਹੀਂ ਪਏਗੀ ਗੱਲਾਂ ਕਰ ਰਹੇ ਹੋ ਤੁਸੀਂ ਹਰ ਥਾਂ ਤੇ ਧੰਨਵਾਦ ਤੁਹਾਡਾ ਧੰਨਵਾਦ ਤੁਹਾਡਾ ਦੋਨਾਂ ਦਾ ਵਿਊ ਪੁਆਇੰਟ ਆ ਗਿਆ ਆਪਾਂ ਵਿਨੋਦ ਭਾਰਤੀ ਦੇਖੋ ਤੁਹਾਡੇ ਬਰਾਬਰ ਦੇ ਮਹਿਮਾਨ ਆ ਉਹਨਾਂ ਦੇ ਕਮੈਂਟਸ ਵੀ ਲੈ ਲਈਏ ਵਿਨੋਦ ਭਾਰਤੀ ਜੀ ਲਾਸਟ ਕਮੈਂਟ ਤੁਹਾਡਾ ਤੁਸੀਂ ਜਿੰਨਾ ਮਰਜ਼ੀ ਭਾਜਪਾ ਦੇ ਨਾਲ ਜੁੜ ਜਾਓ ਕੋਈ ਕੋਈ ਪੰਜਾਬ ਦੀ ਜਨਤਾ ਭਾਜਪਾ ਦੇ ਨਾਲ ਨਹੀਂ ਖੜੀ ਹੋ ਸਕਦੀ ਦੋਨੋਂ ਆਪਣੀ ਆਪਣੀ ਸਫਾਈ ਪੇਸ਼ ਕਰ ਰਹੇ ਆ ਨਾ ਪੰਜਾਬ ਦੀ ਗੱਲ ਉਹ ਕਰ ਰਹੇ ਆ ਨਾ ਉਹ ਕਰ ਰਹੇ ਆ ਸਿਰਫ ਆਪਣੀਆਂ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ ਬੇਸਲੈਸ ਬਹਿਸ ਕਰੀ ਜਾਂਦੇ ਆ ਤਾਂ ਕਿ ਸਮਾਂ ਜਲਦੀ ਖਤਮ ਹੋ ਜਾਏ ਔਰ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ ਆਮ ਆਦਮੀ ਪਾਰਟੀ ਦੇ ਅੱਜ ਦੀ ਜਿਹੜੀ ਲਾਠੀ ਚਾਰਜ ਦੀ ਹੈ ਅਸੀਂ ਉਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਜਦਕਿ ਇਹਨਾਂ ਨੂੰ ਲਾਠੀ ਚਾਰਜ ਕੀਤੇ ਬਿਨਾਂ ਹੀ ਹੱਲ ਹੋ ਸਕਦਾ ਸੀ ਔਰ ਬੰਦੇ ਆ ਜਿਹੜੇ ਜ਼ਖਮੀ ਹੋਏ ਆ ਉਹ ਬਚ ਸਕਦੇ ਸੀ ਔਰ ਜਿਹੜੇ ਝੂਠੇ ਕੇਸ ਰਜਿਸਟਰ ਕੀਤੇ ਗਏ ਆ ਉਹ ਬਚ ਸਕਦੇ ਸੀ ਥੈਂਕ ਯੂ ਭਾਰਤੀ ਜੀ ਕਣਕੇ ਤੁਹਾਡੇ ਕਮੈਂਟ ਬਿਲਕੁਲ ਮੈਂ ਵੇਟ ਕਰ ਰਿਹਾ ਤੁਹਾਡੇ ਕਮੈਂਟ ਦੀ ਸਮੇਂ ਦੀ ਜ਼ਰੂਰ ਮਜਬੂਰੀ ਆ ਪਰ ਆਪਣੀ ਗੱਲ ਕਰ ਬੜਾ ਅਫਸੋਸ ਹੈ ਕਿ ਮੈਨੂੰ ਬੜਾ ਅਫਸੋਸ ਹੈ ਕਿ ਕੋਈ ਵੀ ਕਦੇ ਵੀ ਉਹ ਨਹੀਂ ਕਰੇਗਾ ਕਿ ਐਡੀ ਜ਼ਿਆਦਾ ਆਪਸ ਚ ਜਿਹੜੀ ਬਹਿਸ ਹੁੰਦੀ ਹੈ ਜਦੋਂ ਕੋਈ ਲਫ਼ਜ਼ ਕਿਸੇ ਦਾ ਸਮਝ ਨਹੀਂ ਆਉਂਦਾ ਉਹ ਡਿਬੇਟ ਕਦੇ ਵੀ ਜਿਹੜਾ ਦਰਸ਼ਕ ਹੈ ਉਹ ਧਿਆਨ ਨਾਲ ਨਹੀਂ ਸੁਣੇਗਾ ਉਹ ਇਹਨੂੰ ਕ੍ਰੋਸ ਓਵਰ ਕਰ ਦੇਗਾ ਤੁਹਾਡੀ ਕੋਈ ਗੱਲ ਦਾ ਫਾਇਦਾ ਨਹੀਂ ਆਪਸ 'ਚ ਗੱਲਾਂ ਕਰਨ ਦਾ ਆਪਾਂ ਨੂੰ ਮੁੱਦੇ 'ਤੇ ਰਹਿ ਕੇ ਅਗਲੇ ਦੀ ਸੁਣ ਕੇ ਆਪਣੀ ਜ਼ਹਿਨ 'ਚ ਰੱਖੋ ਅਤੇ ਜ਼ਬਤ ਰੱਖੋ ਕਿਉਂਕਿ ਇਹ ਕੋਈ ਰੌਲਾ ਪਾਉਣ ਵਾਲਾ ਡਿਬੇਟ ਨਹੀਂ ਹੈ ਇਹ ਬੜਾ ਗੰਭੀਰ ਮੁੱਦਾ ਹੈ ਇਹ ਪੰਜਾਬ ਦੀ ਕਿਸਾਨੀ ਦਾ ਮੁੱਦਾ ਹੈ ਇਹ ਪੰਜਾਬ ਦੇ ਫਿਊਚਰ ਦਾ ਮੁੱਦਾ ਹੈ ਇਹਦੇ ਬਾਰੇ ਆਪਾਂ ਨੂੰ ਦੋਨੋਂ ਧਿਰਾਂ ਡਬਲ ਇੰਜਨ ਹੋਵੇ ਸਿੰਗਲ ਇੰਜਨ ਹੋਵੇ ਆਪਾਂ ਨੂੰ ਖਿਆਲ ਕਰਨਾ ਕਿ ਸਾਡੇ ਸੂਬੇ ਲਈ ਅਸੀਂ ਕਿਸਾਨਾਂ ਲਈ ਕੀ ਕਰ ਸਕਦੇ ਹਾਂ ਜਿਵੇਂ ਕਿ ਮਹਿਮਾ ਜੀ ਨੇ ਕਿਹਾ ਕਿ ਅਸੀਂ ਤੁਹਾਨੂੰ ਵੋਟਾਂ ਪਾਈਆਂ ਠੀਕ ਹੈ ਉਹਨਾਂ ਨੇ ਦੋਨੋਂ ਧਿਰਾਂ ਦੇਖ ਲਈਆਂ ਸੀ ਉਹਨਾਂ ਨੇ ਤੀਸਰੀ ਧਿਰ ਖੜੀ ਕੀਤੀ ਹੁਣ ਤੀਸਰੀ ਧਿਰ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਈ ਚੀਜ਼ਾਂ ਆਪਣੀ ਜਿਹੜੀ ਈਗੋ ਹੈ ਸੈਲਫ ਜਾਂ ਬਲੀਫ ਹੈ ਜਾਂ ਪਾਰਟੀ ਦੇ ਕੋਈ ਇਸ਼ਾਰੇ ਹੈ ਉਹ ਸਟੇਟਸਮੈਨ ਬਣ ਕੇ ਸੀਐਮ ਸਾਹਿਬ ਨੂੰ ਪੀਐਮ ਸਾਹਿਬ ਨਾਲ ਰਾਬਤਾ ਕਰਕੇ ਜਾਂ ਪੀਐਮ ਸਾਹਿਬ ਨੂੰ ਸੀਐਮ ਸਾਹਿਬ ਦੇ ਲੈਵਲ ਤੇ ਆ ਕੇ ਕਿਉਂਕਿ ਫੈਡਰਲ ਸਟਰਕਚਰ ਦੇ ਵਿੱਚ ਸੈਂਟਰ ਤੇ ਸਟੇਟ ਦੀਆਂ ਇੱਕੋ ਗੱਲਾਂ ਬਸ ਇਹਦੇ ਵਿੱਚ ਸਰਕਾਰ ਉਲਟਾ ਜਾਣ ਦੇਖੋ ਲੈਟਰਾਂ ਹੀ ਨਹੀਂ ਲਿਖੀਆਂ ਗਈਆਂ ਕਮੇਟੀ ਜਿਹੜੀ ਸੈਂਟਰ ਤੋਂ ਆਈ ਹੈ ਉਹਦਾ ਸਾਥ ਵੀ ਦਿੱਤਾ ਗਿਆ ਪੰਜਾਬ ਸਰਕਾਰ ਦੇ ਨੁਮਾਇੰਦੇ ਨਾਲ ਹਰ ਥਾਂ ਤੇ ਗਏ ਹੈ
ਐਂਡ ਸਾਰੀ ਡਿਮਾਂਡਸ ਕਰ ਚੁੱਕੇ ਆ। ਮਿਹਰਬਾਨੀ ਮਿਹਰਬਾਨੀ, ਆਪਾਂ ਇਸ ਮੁੱਦੇ ਤੇ ਵੱਡਾ ਮੁੱਦਾ ਵੱਡਾ ਮੁੱਦਾ ਸਾਰੇ ਮਹਿਮਾਨਾਂ ਦਾ ਅੱਜ ਵਾਸਤੇ ਤਾਂ ਕੋਈ ਜਸਟੀਫਿਕੇਸ਼ਨ ਨਹੀਂ ਹੈ। ਆਪਾਂ ਇਸ ਮੁੱਦੇ ਤੇ ਫੇਰ ਕਿਸੇ ਮੁੱਦੇ ਤੇ ਆਪਾਂ ਮੈਂ ਜਸਟੇਜ ਜੀ ਦੀ ਬਹੁਤ ਐਪਰੀਸ਼ੀਏਸ਼ਨ ਕਰਦਾ ਕਿ ਉਹਨਾਂ ਨੇ ਇਹ ਗੱਲ ਪਹਿਲਾਂ ਹੀ ਕਹਿਤੀ ਆ। थैंक यू वेरी मच, थैंक यू वेरी मच सारे मेहमानों का बहुत बहुत धन्यवाद। इस बारे कोई दो रह नहीं कि मुद्दा बड़ा वड्डा है, पंजाब जिस पासे संकट दे वल बढ़ रहा है और किसानी जिस तरह की बेचैनी के दौर चो निकलनी चाहिए है। राय वक्रो वक्री हो सकती है पर डायलाग नाल मसलों का हल कढ़ना जरूरी है, क्योंकि टकराव ना देश के हित में है, ना सूबे के हित में है, ना ही किसी वर्ग के हित में है। इन्होंने मुद्दों से आने लिये तुहाडे सारयां वल्लों ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ ਹਾਂ ਅਤੇ ਨਾਲ ਹੀ ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ਼੍ਰੀ ਅਕਾਲ।